भाई गुरशरण सिंह जी लुधियाना वालियां दी रस भिन्नी आवाज विच हर वेले कथा कीर्तन अते सिमरन दा आनंद मानण लई भाई गुरशरण सिंह जी ऑफिशियल चैनल यूट्यूब नू सबस्क्राइब करो अते नवे कीर्तन वीडियोस लई बैल आइकन नू जरूर दबाओ अते ऑल नू सिलेक्ट करो। इस नाल हर नवे वीडियो दा नोटिफिकेशन आप जी दे मोबाइल ते आएगा, फिर तुसी उस दा आनंद माण सकदे हो। उतर जाओ आहो दे विच करो नेत्र बंद I agree.
कमाइया ने कमाइया दरगाह दियां कमाइया सच्चे नाम दियां कमाइया करो सतगुर भजन तुम्हारे निर्गुण निस्तारे सतगुर भजन तुम्हारे निर्गुण निस्तारे सतगुर भजन तुम्हारे निर्गुण सारे सतगुर भजन तुम्हारे निर्गुण निस्तारे वचन तुम्हारे सतगुर वचन तुम्हारे निर्गुण निस्तारे सतगुर वचन तुम्हारे निर्गुण निस्तारे अपवादी महाविखाती दुष्ट अपवादी ते पुनीत संहारी ते पुनीत संहारी जन्म पवनते नरक पड़न्ते जन्म पवनते नरक पड़न्ते तिनके कुल उधारी सतगुर वचन तुम्हारे निर्गुण निस्तारे
ਸਤਿਗੁਰ ਬਚਨ ਤੁਮਾਰੀ ਨਿਰਗੁਣ जाने कोई न माने कोई न जाने कोई न माने से प्रगट हर द्वारे से प्रगट हर द्वारे कवन उपमा देओ कवन वड़ाई कवन उपमा देओ कवन वड़ाई नानक खिन खिन वारे नानक किन किन वारे सतगुर वचन तुम्हारे निर्गुण निस्सारे सतगुर वचन तुम्हारे निर्गुण निस्सारे सतगुर वचन तुम्हारे मेरे कोण निस्तारे सतगुर वचन तुम्हारे मेरे कोण निस्तारे वचन तुम्हारे सतगुर वचन वचन तुम्हारे सतगुर वचन तुम्हारे मेरे कोण निस्तारे सतगुर वचन तुम्हारे मेरे कोण निस्तारे कमाल सात संगत जीओ जिदे अंदर कोई गुण नहीं जिन्हों कोई पुछदा नहीं सी जिदी कोई बुक्कत नहीं सी जन्म मरण दे गेड़ दे विच पिया होया सी कख दी औकात नहीं सी एक बचन मनन दे सदका एक अपने गुरु नू कमान दे बख्शिश सदका अब एक लो किनियां बख्शिशां मिल रही हैं एहसास किनियां बख्शिशां मिल रही हैं पातशाह कहंदे सतगुर बचन तुम्हारे हे मेरे साहिब तेरे बचन ऐसे ने जेड़ा उना बचना ते तुर पवे कोई गुण पल्ले नहीं सी कख दी औकात नहीं सी ओदा भी बेड़ा पार हो जांदा निर्गुण अगलियां पंक्तियां सात संगत कमाल कीतियां सतगुरु ਕਹਿੰਦੇ ਮਹਾ ਵਿਖਾਦੀ ਦੁਸ਼ਟ ਅਪਵਾਦੀ ਮਹਾ ਵਿਖਾਦੀ ਇੱਕ ਝਗੜਾਲੂ ਸੁਭਾਅ ਹਰ ਵੇਲੇ ਮਤਲਬ ਲੜਦਾ ਲੜਾਕਾ ਅੰਦਰੋਂ ਸੜਿਆ ਰਹਿਣਾ ਚਿੜਿਆ ਰਹਿਣਾ ਝਗੜਾਲੂ ਸੁਭਾਅ ਅੰਦਰ ਸੜਨ ਕਰਕੇ ਐਸਾ ਸੀ ਮਹਾ ਵਿਖਾਦੀ ਫਿਰ ਕਹਿੰਦੇ ਦੁਸ਼ਟ ਅਪਵਾਦੀ अंदर दुष्टता भरी हुई अपवादी माड़े बोल बोलन वाला प्रेम दी बोली कोसो दूर है उस बंदे गंदे बोल भैड़े बोल हिरदा वलूंदरना आ उदा कर्म सी महा विखादी
दुष्ट अपवादी साई कहने ते उनीत ਤੁਹਾਡੀ ਸੰਗਤ ਕਰਕੇ ਹੈ ਗਰੀਬ ਨਿਵਾਜ ਸੱਚੇ ਪਾਤਸ਼ਾਹ ਤੁਹਾਡੀ ਸੰਗਤ ਕਰਕੇ ਐਸਾ ਡਿੱਗਿਆ ਹੋਇਆ ਕਰੈਕਟਰ ਵਾਲਾ ਬੰਦਾ ਵੀ ਪੁਨੀਤ ਹੋ ਜਾਂਦਾ ਹੈ ਆਖੋ ਸਤਨਾਮ ਪਵਿੱਤਰ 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 ਪੁਨੀਤ ਪਵਿੱਤਰ ਹੀ ਨਹੀਂ ਹੋਇਆ ਪਵਿੱਤਰ ਤੋਂ ਪਵਿੱਤਰ ਹੋ ਗਿਆ ਫਿਰ ਪਵਿੱਤਰ ਤੋਂ ਪਵਿੱਤਰ ਨਹੀਂ ਉਸ ਤੋਂ ਵੀ ਪਵਿੱਤਰ ਹੋ ਗਿਆ ਨਿਰਮਲੋ ਨਿਰਮਲ ਹੋ ਗਿਆ ਕਿਸ ਕਰਕੇ कि जो गुर कहे सोई फल मानो इसका महा बिखादी दुष्ट अपवादी ते पुनीत संघारे कहते जन्म पवनते नरक पड़नते जन्मा जन्मांतरा दे गेड़ विच पिया होया सी उदे कर्म ही ऐसे सन नरक पड़नते नरका विच पिया होया सी ऐसे कर्म कि नरक त्यार जन्म पवन ते नरक कहते तिनके उदारे ओदा ही उदार नहीं तिनके कुल उदारे कुल खाली एक सतगुरां दा संग ते संग दे नाल सासंग सतगुरां दे बचन कमान सदका फिर कहते कोए ना जाने कोई ना माने से प्रगट हर द्वारे हर द्वारे जिन्हों कोई नहीं जानता कोई नहीं पछाणता कोई नेड़े नहीं बिठांदा सी जिन्हों कोई गल सुन के जिदी रजी नहीं सी ए बोलदा सी ते लोकी मजाक उड़ांदे सी हुंदा ऐसा कई जीवन दे ऐसा हुंदा मैं देखे बंदा अपने वालों चंगी चीज बोलना चाहता है पर जड़े चतर बंदे होंदे ने उदी गल मजाक च लैके फिर हासा उड़ाउंदे ने उन्हों डीमोरलाइज कर दे भावनावां नूं सट मार दे कोई बुक्कत नहीं उदी गिणी जांदी सत्संग पर कमाल हो गई कहिंदे कोए ना जाने कोए ना माने जिदी कोई बुक्कत नहीं कख भी इज्जत नहीं से जी से प्रगट हर द्वारे महाराज ने उन्हें प्रगट कर दे प्रगट कर दे अज दुनिया नमस्कार करती है शीश झुकाउंदी है जिदी गल सुनन वास्ते कोई राजी नहीं सी अज ओदे नाल बहना चाहती है ते मसलत सांझे करती है आखो सतनाम एक बरकत है एक बरकत किस चीज की बरकत अपने गुरु दे बचन कमान दी बरकत आखो सतनाम कहंदे कवन उपमा दियो कवन वडाई तेरी केड़ी उपमा केड़ी वडियाई करां सचे पातशाह कवन उपमा दियो कवन वडाई नानक खिन खिन तेरी केड़ी केड़ी उपमा करां तेरी केड़ी केड़ी वडियाइयां करां नानक खिन खिन वारे मैं पल पल तेरे तो वारे वारे जाना साईयां तेरे बचना दे सदका अज निमाणे नूं इन्ना माण मिले निथाणे नूं थां मिली सतगुर बचन तुम्हार निरकोणे निसारे सतगुर बचन सतगुर वचन तुम्हार निरकोण निस्तारे सतगुर वचन तुम्हार निरकोण निस्तारे वाहे गुरु वाहे गुरु वाहे गुरु वाहे गुरु भिमरो वाहे गुरु वाहे गुरु वाहे गुरु वाहे गुरु वाहे गुरु वाहे गुरु
ਵਾਹਿਗੁਰੂ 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 ਸਤਿਗੁਰ ਆਖੇ ਕਾਰ ਸੋ ਕਾਰ ਕਮਾਈਐ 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 ਸਤਿਗੁਰ ਹੋਏ ਦਇਆਉ ਤਾਂ ਨਾਮ ਤੇ ਆਈਐ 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 ਸਤਿਗੁਰ ਆਖੇ ਕਾਰ ਸੋ ਕਾਰ ਕਮਾਈਐ ਸਤਿਗੁਰ ਆਖੇ ਕਾਰ ਸੋ ਕਾਰ ਕਮਾਈਐ ਸਤਿਗੁਰ ਆਖੇ ਕਾਰ ਸਪਸ਼ਟ ਬੋਲਨੇ ਜੀ ਕਿੱਡੇ ਸਪਸ਼ਟ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ ਸਤਿਗੁਰ ਆਖੇ ਕਾਰ ਸੋ ਕਾਰ ਕਮਾਈਐ ਮੈਂ ਕਹਿੰਦਾ ਸਤਸੰਗ ਜੀਵਨ ਦਾ ਐਨਾਲਾਈਜ਼ ਕਰਿਆ ਜੀਵਨ ਵਿੱਚ ਐਨਾਲਾਈਜ਼ ਕਰ ਵੇਖਿਆ ਕਰੋ ਕਦੇ ਜਾਂਚੋ ਤਾਂ ਸਹੀ ਆਪਣੇ ਆਪ ਨੂੰ ਮੈਂ ਖੜਾ ਕਿੱਥੇ ਦੂਜਿਆਂ ਨੂੰ ਜਾਂਚਣ ਤੇ ਲੱਗੇ ਹੋਏ ਦੂਜਿਆਂ ਦੇ ਪੈਰਾਮੀਟਰ ਗਿਣਨ ਚ ਲੱਗੇ ਹੋਏ ਉਹ ਇਦਾਂ ਦਾ ਉਹ ਕਦੇ ਆਪਣੇ ਆਪ ਦੀ ਸਵੈ ਪੜਚੋਲ ਕਰੀ ਕਦੇ ਬੈਠਿਆ ਬੈਠਿਆ ਕਦੇ ਕਾਂਤ ਚ ਬੈਠਿਆ ਔਰ ਵੇਖਿਆ ਕਰੋ ਮੈਂ ਆਪਣੇ ਸਤਿਗੁਰੂ ਜੀ ਦੀ ਕਿਹੜੀ ਕਿਹੜੀ ਗੱਲ ਮੰਨੀ ਹੈ ਔਰ ਕਿਹੜੀ ਕਿਹੜੀ ਗੱਲ ਨਹੀਂ ਮੰਨੀ ਕਿਉਂਕਿ ਤੁਹਾਡੇ ਤੋਂ ਬਿਹਤਰ ਤੁਹਾਡੇ ਬਾਰੇ ਹੋਰ ਕੋਈ ਨਹੀਂ ਜਾਣ ਸਕਦਾ ਆਖੋ ਸਤਨਾਮ ਤੁਹਾਡੇ ਤੋਂ ਬਿਹਤਰ ਤੁਹਾਡੇ ਬਾਰੇ ਹੋਰ ਕੋਈ ਨਹੀਂ ਜਾਣ ਸਕਦਾ ਇਹ ਗੱਲ ਸੱਚੀ ਆਪਾਂ ਕਦੇ ਸਵੈ ਪੜਚੋਲ ਕਰਿਆ ਕਰੀਏ ਇੱਕ ਕਾਗਜ਼ ਚ ਲਿਖ ਲਓ ਵੈਸੇ ਮੈਂ ਗੱਲ ਕਹਾਂ ਪਤਾ ਸਭ ਨੂੰ ਹੁੰਦਾ ਜੀ ਪਤਾ ਸਭ ਨੂੰ ਹੈ ਕਿ ਮੇਰੇ ਸਤਿਗੁਰ ਮੇਰੇ ਤੋਂ ਕੀ ਚਾਹੁੰਦੇ ਕੀ ਚਾਹੁੰਦੇ ਉਹ ਗੱਲ ਵੱਖਰੀ ਹੈ ਕਿ ਜਾਨਤ ਹੀ ਔਗਨ ਉਹ ਗੱਲ ਵੱਖਰੀ ਅਣਜਾਣ ਬਣ ਜਾ ਪਤਾ ਸਭ ਕੁਝ ਆਉਂਦਾ ਮੇਰੇ ਸਤਿਗੁਰ ਨੂੰ ਮੇਰੇ ਤੋਂ ਕੀ ਚਾਹੀਦਾ ਮੇਰੇ ਸਤਿਗੁਰ ਮੇਰੇ ਤੋਂ ਕੀ ਚਾਹੁੰਦੇ ਨੇ ਕੀ ਚਾਹੁੰਦੇ ਕਾਗਜ਼ 'ਚ ਲਿਖ ਲਿਆ ਕਰੀਏ ਸਤਿਗੁਰ ਆ ਚਾਹੁੰਦੇ ਨੇ ਆ ਚਾਹੁੰਦੇ ਨੇ ਆ ਚਾਹੁੰਦੇ ਨੇ ਆ ਫਿਰ ਦੇਖੋ ਮੈਂ ਕਿਤਨਾ ਕੁ ਤੁਰੇ ਜਲਦੀ ਜਲਦੀ ਤੁਹਾਡਾ ਨਕਸ਼ਾ ਤੁਹਾਡੇ ਅੱਗੇ ਆ ਜਾਏ ਸਤਿਗੁਰ ਨੇ ਸਪਸ਼ਟ ਕੀਤੀ ਗੱਲ ਸਤਿਗੁਰ ਆਖੇ ਕਾਰ ਸੋ ਕਾਰ ਕਮਾਈਐ ਸਤਿਗੁਰ ਆਖੇ ਕਾਰ ਸੋ ਕਾਰ ਕਮਾਈਐ ਸਤਿਗੁਰ ਆਖੇ ਕਾਰ ਸੋ ਕਾਰ ਕਮਾਈਐ ਸਤਿਗੁਰ ਆਖੇ ਕਾਰ ਸੋ ਕਾਰ
ਪਰ ਕਮਾਈ ਕਮਾਈ ਹੈ। ਸਤਿਗੁਰ ਜੀ ਨੂੰ ਆ ਚੀਜ਼ ਨਹੀਂ ਚੰਗੀ ਲੱਗਦੀ, ਆ ਚੀਜ਼ ਨਹੀਂ ਚੰਗੀ ਲੱਗਦੀ, ਆ ਚੀਜ਼ ਨਹੀਂ ਚੰਗੀ ਲੱਗਦੀ। ਤੁਹਾਨੂੰ ਪਤਾ ਹੈ ਸਤਿਗੁਰ ਨੂੰ ਕੀ ਨਹੀਂ ਚੰਗਾ ਲੱਗਦਾ ਤੇ ਕੀ ਚੰਗਾ ਲੱਗਦਾ? ਤੁਹਾਨੂੰ ਸਭ ਪਤਾ, ਸਾਨੂੰ ਸਭ ਪਤਾ। ਇੱਕ ਇੱਕ ਚੀਜ਼ ਤੇ ਲਕੀਰ ਮਾਰੀ ਚਲੀਏ, ਕਮਾਈ ਹੈ। ਇੱਕ ਇੱਕ ਚੀਜ਼ ਤੇ ਠੀਕਾ ਮਾਰਦੇ ਚਲੀਏ, ਕਮਾਈ ਹੈ। ਆ ਚੀਜ਼ ਨਹੀਂ ਚੰਗੀ ਲੱਗਦੀ, ਹੇ ਗਰੀਬ ਨਿਵਾਜ ਕਿਰਪਾ ਕਰ, ਮੈਂ ਇਹ ਔਗੁਣ ਛੱਡਣ ਦਾ ਉਪਰਾਲਾ ਕਰਨ ਲੱਗਾ। ਆਪ ਜੀ ਸਹਾਈ ਹੋਇਓ, ਆਪ ਸਤਨਾਮ, ਆਪ ਜੀ ਸਹਾਈ। ਅਰਦਾਸ ਕਰਕੇ ਨਿਕਲ, ਅਰਦਾਸ ਕਰਕੇ ਮਿਹਨਤ, ਤੁਹਾਡੀ ਮਿਹਨਤ ਦੇ ਵਿੱਚ ਗੁਰੂ ਨਾਨਕ ਦੀ ਬਰਕਤ ਵਰਤੇਗੀ। ਆਖੋ ਸਤਨਾਮ, ਗੁਰੂ ਦੀ ਬਰਕਤ ਵਰਤੇ। ਇਸ ਲਈ ਸੱਸ, ਇੱਕ ਇੱਕ ਚੀਜ਼ ਨੂੰ ਆਪਾਂ ਵੇਖੀਏ ਸਾਡੇ ਅੰਦਰ ਕਿਹੜੇ ਕਿਹੜੇ ਔਗੁਣ, ਜਿਹੜੇ ਆਪਾਂ ਗੁਰੂ ਤੋਂ ਉਲਟ ਤੁਰਦੇ ਪਏ ਆ, ਕਿਹੜੀ ਕਿਹੜੀ ਕਾਰ, ਜਿਹੜੇ ਸਾਡੇ ਅੰਦਰ ਸਾਧ ਸੰਗਤ ਔਗੁਣ ਆਪਾਂ ਗੁਰੂ ਤੋਂ ਉਲਟ। ਆ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਕਹਿੰਦੇ ਭਾਈ ਸਤਿਗੁਰ ਆਖੇ ਕਾਰ ਸੋ ਕਾਰ ਕਮਾਈ ਹੈ। ਆ ਅੰਦਰ ਝਾਤੀ ਮਾਰੀਏ ਕਿ ਸਾਡੇ ਅੰਦਰ ਕਿਹੜੇ ਕਿਹੜੇ ਔਗੁਣ ਨੇ, ਕਿਹੜੇ ਕਿਹੜੇ ਕੰਮ ਜਿਹੜੇ ਆਪਾਂ ਗੁਰੂ ਤੋਂ ਉਲਟ ਕਰਦੇ ਪਏ, ਉਹਨੂੰ ਛੱਡਣ ਦੇ ਉਪਰਾਲੇ ਤੇ ਜੋ ਗੁਰੂ ਨੂੰ ਚੰਗਾ ਲੱਗਦਾ ਉਹਨੂੰ ਅਪਣਾਉਣ ਦੇ ਉਪਰਾਲੇ। ਇਹੀ ਤਾਂ ਸਾਹਿਬ ਕਹਿ ਰਹੇ ਨੇ, ਸਤਿਗੁਰ ਆਖੇ ਕਾਰ ਸੋ ਕਾਰ ਕਮਾਈ ਹੈ, ਸਤਿਗੁਰ ਆਖੇ ਕਾਰ ਸੋ ਕਾਰ ਕਮਾਈ ਹੈ। ਬਚਨੀ ਸੁਖ ਉਪਜੈ ਪਾਈ, ਗੁਰ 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 ਬਚਨੀ ਸੁਖ ਉਪਜੈ ਪਾਈ, ਸਭ ਫਲ ਸਤਿਗੁਰ ਪਾਸ, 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 ਗੁਰ ਬਚਨੀ ਸੁਖ ਉਪਜੈ ਪਾਈ, ਗੁਰ ਬਚਨੀ ਸੁਖ ਉਪਜੈ ਪਾਈ, ਗੁਰ ਬਚਨੀ ਸੁਖ
ਲਿਖਿਆ ਸੀ ਇਤਿਹਾਸ ਜਦੋਂ ਗੁਰੂ ਨਾਨਕ ਸਾਹਿਬ ਨੇ ਲੈਣਾ ਜੀ ਨੂੰ ਗੁਰਿਆਈ ਦਿੱਤੀ ਤੇ ਅੰਗ ਨਾਲ ਲਾ ਕੇ ਅੰਗਦ ਬਣਾਇਆ ਗੁਰੂ ਅੰਗਦ ਸਾਹਿਬ ਬਣਾਇਆ ਗੁਰਿਆਈ ਤੇ ਜਦੋਂ ਬਿਠਾਇਆ ਤੇ ਪੰਜ ਬਚਨ ਨਾਲ ਦਿੱਤੇ ਜੀ ਪੰਜ ਬਚਨ ਕਮਾਲ ਦੇ ਬਚਨ ਸਾਹਿਬ ਔਰ ਮੈਂ ਇਹ ਸਮਝਦਾ ਕਿ ਇਹ ਬਚਨਾਂ ਤੇ ਗੁਰੂ ਅੰਗਦ ਸਾਹਿਬ ਜੀ ਨੂੰ ਪਹਿਲੇ ਬਹੁਤ ਜ਼ਿਆਦਾ ਅਭਿਆਸ ਕਰਾ ਚੁੱਕੇ ਸਨ ਜਾਂ ਇਉਂ ਕਹਿ ਲਓ ਗੁਰੂ ਅੰਗਦ ਸਾਹਿਬ ਮਹਾਰਾਜ ਅਭਿਆਸ ਕਰ ਚੁੱਕੇ ਸਨ ਜਦੋਂ ਇਹ ਲੋਕਾਈ ਨੂੰ ਸੁਣਾਉਂਦਿਆਂ ਹੋਇਆ ਇਹ ਪੰਜ ਬਚਨ ਝੋਲੀ 'ਚ ਪਾਏ ਤੇ ਮੈਨੂੰ ਇਉਂ ਲੱਗਿਆ ਸਾਧ ਸੰਗਤ ਇਹ ਬਚਨ ਗੁਰੂ ਅੰਗਦ ਸਾਹਿਬ ਵਾਸਤੇ ਨਹੀਂ ਇਹ ਸਾਡੇ ਵਾਸਤੇ ਨੇ ਆਖੋ ਸਤਨਾਮ ਇਹ ਬਚਨ ਸਾਡੇ ਕਿਉਂਕਿ ਪੈਰ ਪੈਰ ਤੇ ਗੁਰੂ ਅੰਗਦ ਸਾਹਿਬ ਨੇ ਕਮਾਇਆ ਸੀ ਗੁਰੂ ਨਾਨਕ ਕਮਾਇਆ ਸੀ ਜਦੋਂ ਲਹਿਣੇ ਜੀ ਦੇ ਰੂਪ ਦੇ ਵਿੱਚ ਵਿਚਰਦੇ ਪਏ ਸਨ ਸੇਵਕ ਦੇ ਰੂਪ ਦੇ ਸਾਧ ਸੰਗਤ ਗੁਰੂ ਅੰਗਦ ਸਾਹਿਬ ਨੂੰ ਅਗਰ ਤੁਸੀਂ ਕਦੇ ਪੜ੍ਹੋ ਉਹਨਾਂ ਦੇ ਜੀਵਨ ਨੂੰ ਪੜ੍ਹੋ ਬੜਾ ਬਲ ਮਿਲਦਾ ਹੈ ਗੁਰੂ ਨੂੰ ਕਮਾਉਣ ਦਾ ਬੜਾ ਬਲ ਮਿਲਦਾ ਸੀਸ ਝੁਕਿਆ ਰਹਿੰਦਾ ਸੀ ਤੇ ਕੇਵਲ ਸੱਤ ਬਚਨ ਦੀ ਪੜ੍ਹਾਈ ਕੇਵਲ ਸੱਤ ਜਿਹੜਾ ਮਰਜ਼ੀ ਬੋਲ ਗੁਰੂ ਨਾਨਕ ਨੇ ਰਸਨਾ ਤੋਂ ਕੱਢਿਆ ਜਿਹੜਾ ਮਰਜ਼ੀ ਸੰਸਾ ਨਹੀਂ ਕੀਤੀ ਸੰਸਾ ਤੁਰ ਪੈਣ ਤੁਰ ਪੈਣ ਤੇ ਜਦੋਂ ਤੁਰ ਪੈਂਦੇ ਤੇ ਪਿੱਛੇ ਗੁਰੂ ਦੀ ਕਲਾ ਵਰਤਦੀ ਸੀ ਪਿੱਛੇ ਗੁਰੂ ਦੀ ਕਲਾ ਵਰਤਦੀ ਕਿਉਂਕਿ ਜੇ ਸਿੱਖ ਤੁਰ ਪਵੇ ਗੁਰੂ ਦੇ ਭਰੋਸੇ ਤੇ ਤੇ ਗੁਰੂ ਨੂੰ ਨਾਲ ਤੁਰਨਾ ਪੈਂਦਾ ਆ ਤੋ ਸਤਨਾਮ ਤੁਰਨਾ ਤੁਸੀਂ ਵੀ ਕਦੇ ਗੁਰੂ ਦੇ ਭਰੋਸੇ ਤੇ ਤੁਰ ਪੈਣ ਕਦੇ ਕਰਕੇ ਵੇਖਿਓ ਜੀ ਸੰਗਤ ਕਦੇ ਕਰਕੇ ਕਦੇ ਗੁਰੂ ਸਾਹਿਬ ਦੇ ਭਰੋਸੇ ਤੇ ਤੁਰਿਓ ਅਸੀਂ ਤਾਂ ਆਪਣੇ ਭਰੋਸੇ ਤੇ ਤੁਰੀ ਫਿਰਦੇ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਭਰੋਸੇ ਤੇ ਤੁਰੀ ਫਿਰਦੇ ਸੰਗੀਆਂ ਦੇ ਭਰੋਸੇ ਤੇ ਤੁਰੀ ਫਿਰਦੇ ਉਹਦੇ ਬਲ ਤੇ ਉਹਦੇ ਬਲ ਤੇ ਉਹਦੇ ਬਲ ਤੇ ਤੁਰੀ ਫਿਰਦੇ ਹਾਂ ਪਰ ਕਦੇ ਗੁਰੂ ਦੇ ਭਰੋਸੇ ਤੇ ਤੁਰੋ ਮੈਂ ਸੱਚ ਕਹਿਣਾ ਹਰ ਵਕਤ ਗੁਰੂ ਤੁਹਾਡੇ ਨਾਲ ਤੁਹਾਡੇ ਅੰਗ ਸੰਗ ਰਹਿਣਗੇ ਆਖੋ ਸਤਨਾਮ ਅੰਗ ਸੰਗ ਸੱਚ ਸ੍ਰੀ ਅਕਾਲ ਪੂਰੇ ਜੀਵਨ ਕਾਲ ਚ ਬਾਬਾ ਲਹਿਣਾ ਜੀ ਨੇ ਕਮਾਇਆ ਗੁਰੂ ਨਾਨਕ ਕਮਾਇਆ ਖਾਲੀ ਕਮਾਇਆ ਜੀ ਔਰ ਦਿਨ ਰਾਤ ਕਮਾਇਆ ਜਦੋਂ ਗੁਰਿਆਈ ਤੇ ਬੈਠੇ ਨੇ ਆ ਪੰਜ ਬਚਨ ਦਿੱਤੇ ਭਾਵੇਂ ਇਹ ਬਚਨ ਉਹਨਾਂ ਨੇ ਜੀਵਨ ਚ ਕਮਾਏ ਹੋਏ ਸਨ ਪਰ ਇਹ ਬਚਨ ਸਾਧ ਸੰਗਤ ਮੈਨੂੰ ਇਉਂ ਜਾਪਿਆ ਜਿਹੜੇ ਪੰਜ ਬਚਨ ਦਿੱਤੇ ਇਹ ਸ਼ਾਇਦ ਸਾਨੂੰ ਸੁਣਾ ਰਹੇ ਨੇ ਕਿ ਸਿੱਖਾ ਜਿਤਨੇ ਮਰਜ਼ੀ ਉੱਚੇ ਪਦ ਤੇ ਪਹੁੰਚ ਜਾਈ ਜਿਤਨੇ ਮਰਜ਼ੀ ਉੱਚੀ ਹਸਤੀ ਤੇ ਪਹੁੰਚ ਜਾਈ ਹਸਤੀ ਬਣ ਜਾਈ ਭਾਵੇਂ ਆ ਪੰਜ ਬਚਨਾਂ ਤੇ ਜ਼ਰੂਰ ਪੈਰਾ ਦੇਈ ਆਖੋ ਸਤਨਾਮ ਕਿਤਨੀ ਹੀ ਵੱਡੀ ਹਸਤੀ ਤੇਰੀ ਕਿਉਂ ਨਾ ਹੋ ਜਾਵੇ ਕਿਤਨਾ ਹੀ ਤੈਨੂੰ ਮਾਣ ਕਿਉਂ ਨਾ ਦੁਨੀਆ ਦੇ ਆ ਪੰਜ ਬਚਨਾਂ ਤੇ ਪਹਿਰਾ ਜ਼ਰੂਰ ਦੇ ਦਸ ਯਤਨ ਕਰੇਗਾ ਦੋ ਬਚਨ ਸਾਂਝੇ ਹੋ ਜਾਣ ਤਿੰਨ ਹੋ ਜਾਣ ਤੇ ਜਿਹੜੇ ਬਚ ਕੇ ਫਿਰ ਅਗਲੇ ਦੀਵਾਨ ਚ ਅਗਲੇ ਹਫ਼ਤੇ ਸੱਸ ਗੁਰੂ ਸਾਹਿਬ ਸਿਰ ਤੇ ਹੱਥ ਰੱਖ ਸੇਵਾ ਲੈ ਇਹ ਪੰਜ ਬਚਨ ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਦਿੱਤੇ ਤੇ ਕਹਿੰਦੇ ਹੁਣ ਇਹਨਾਂ ਪੰਜਾਂ ਬਚਨਾਂ ਤੇ ਆਪ ਜੀ ਨੇ ਪਹਿਰਾ ਦੇਣਾ ਪਹਿਰਾ ਦੇਣਾ ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ ਬਚਨ ਤੁਮਾਰੇ ਬਚਨ ਤੁਮਾਰੇ
सतगुर वचन तुम्हारे मेरे कोण निस्तारे। सतगुर वचन तुम्हारे मेरे कोण निस्तारे। पहला वचन दिता जी, मैं फिर कह रहा, ये सारे वचन गुरु अंगद साहब ने कमाए, ये तो सानू दस रहे ने। जितने मर्जी वड्डे औहदे ते पहुंच जा, जितनी मर्जी वड्डी शख्सियत बन जा, इन्हां वचनां नू पल्ले बन के रखी। जे वचन पल्ले बन के रखेगा, गुरु नानक कहिंदे मैं तेरे कोल ही हां को सपना। पहला वचन सुनो, गुरु अंगद साहब महाराज नू कहिंदे कदे अमृत वेला नहीं खुंजाना आखो सतनाम। सुनियो, ये गुरु अंगद साहब महाराज नू सीख नहीं, ये सानू सीख। धन गुरु नानक साहब महाराज ने पहला वचन गुरियाई दे वेले गुरु अंगद साहब नू जिहड़ा दित्ता, कदे अमृत वेला नहीं खुंजाना। जे गुरु नानक साहब महाराज गुरु अंगद साहब महाराज नू ए उपदेश करते पे ने, सानू किथे रियायत मिलनी है जी? हाँ दसो, सानू किथे रियायत मिलनी? गुरु नानक ने किसी नू भी छुट्टी नहीं दी अमृत वेले, किसी नू भी छुट्टी नहीं, किसी नू भी छुट्टी नहीं। बल्कि जेड़ा अमृत वेले नहीं जागदा, बाबा फरीद जी दे राई सत्संग आ बचन साडी झोली च पवाता कि फरीदा पिछल रात ना जागियो जीवंदड़ो मोयो आखो सतना। तू फिर जीवंदा नहीं, तू तो मोया है। ते मोए दी कोई कीमत नहीं होंदी, मुड़दे दी कोई कीमत नहीं होंदी। मुड़दे नू तो फूक दिता जांदा है, कोई औकात है मुड़दे? कोई औकात है? जितना मर्जी सजा लो, शिंगार लो, जितने मर्जी उन्हों परफ्यूम पा दियो, उन्हों सवार लो, कोई औकात बनेगी उस मुड़दे दी? अखीर फूक दिता जाएगा। कहिंदे जेड़ा अमृत वेले नहीं जागदा, जेड़ा अमृत वेले नहीं उठता, उस मुड़दे की न्याई जिस मुड़दे नू शिंगारिया जा रहा है, सवारिया जा रहा है। तेरा खाना व्यर्थ, तेरा पीना व्यर्थ, तेरा सजना सवरना व्यर्थ। क्यों? मुड़दे दी कैटेगरी जी सतगुरु जी ने पा दिता, कहिंदे तेरी कोई कीमत नहीं। आखो सतना। मैं अपने कोलों कुछ नहीं कह रहा, मैनूं बख्शियो। सतगुरु जी कहिंदे ने देख, अमृत वेला सिख दी जिंद, सिख दी जान। आखो सतना। किसी भी महापुरखां दा जीवन पढ़ लो, किसी भी महापुरखां दा जीवन। मैं तुहानूं इह नहीं कहा गुरु साहिबानां दा, गुरु साहिबान तो अमृत वेले तो जागदे ते दीवान ताही सजदे सन। किसी भी महापुरखां दा जीवन पढ़ लो, सास हर महापुरखां दे जीवन दे विच्चों तुहानूं अमृत वेले दी खुशबू नजर आएगी। आखो सतनाम। और डाढ़ी खुशबू नजर आएगी, डाढ़ा अमृत वेला। बाबा नानक सिंह जी कहिंदे सन, जिहदा जितना डाढ़ा अमृत वेला, उन्नी ही डाढ़ी बख्शिश उहदे ते हुंदी है। आखो सतनाम। जिहदा जितना डाढ़ा अमृत वेला, उन्नी ही बख्शिश उहदे ते हुंदी है। आ मेरे सतगुरु जी एक थां ते अमृत वेले लई कहिंदे ने, किवें कहिंदे? पिछों राती सदेड़ा नाम खसम काले, पिछों राती सदेड़ा नाम खसम काले, ओ पिछों राती सदेड़ा नाम खसम काले, सदड़ा नाम कसम काले।
ਕਹਿੰਦੇ ਸੱਦੇ ਆਉਂਦੇ ਨੇ, ਸੱਦੇ ਅੰਮ੍ਰਿਤ ਵੇਲੇ ਸੱਦੇ ਆਉਂਦੇ ਨੇ। ਕਈ ਕਹਿੰਦੇ ਨੇ ਜੀ ਜਾਗਿਆ ਨਹੀਂ ਜਾਂਦਾ, ਜਾਗਿਆ ਨਹੀਂ ਜਾਂਦਾ। ਬਾਬਾ ਨਾਨਕ ਸਿੰਘ ਜੀ ਕਹਿੰਦੇ ਸਨ ਜਾਗਿਆ ਨਹੀਂ ਜਾਂਦਾ ਕਿ ਜਾਗਣਾ ਨਹੀਂ ਚਾਹੁੰਦਾ। ਫਰਕ ਹੈ, ਜਾਗਿਆ ਨਹੀਂ ਜਾਂਦਾ ਕਿ ਜਾਗਣਾ ਨਹੀਂ ਚਾਹੁੰਦਾ। ਜੇ ਜਾਗਿਆ ਨਹੀਂ ਜਾਂਦਾ ਇਹਦਾ ਹੱਲ ਹੈ, ਜੇ ਜਾਗਣਾ ਹੀ ਨਹੀਂ ਚਾਹੁੰਦਾ ਉਹਦਾ ਕੋਈ ਹੱਲ ਨਹੀਂ। ਤੇ ਕਈ ਕਹਿੰਦੇ ਨੇ ਜੀ ਅੰਮ੍ਰਿਤ ਵੇਲੇ ਜਾਗ ਨਹੀਂ ਖੁੱਲਦੀ। ਕਰਮਾਂ ਵਾਲਿਓ, ਸੱਦੇ ਆਉਂਦੇ ਨੇ, ਜਗਾਏ ਜਾਂਦੇ ਨੇ, ਜਗਾਏ ਜਾਂਦੇ ਨੇ, ਤੁਹਾਨੂੰ ਜਗਾਇਆ ਜਾਂਦਾ ਹੈ। ਆ ਭਾਈ ਗੁਰਦਾਸ ਜੀ ਨੇ ਤਾਂ ਵੇਰਵਾ ਦਿੱਤਾ ਕੀ ਕਹਿੰਦੇ, ਸਤਿਗੁਰ ਜਾਗ ਜਗਾਏਂਦਾ, ਸਤਿਗੁਰ ਜਾਗ ਜਗਾਏਂਦਾ, ਸਤਿਗੁਰ ਜਾਗ ਜਗਾਏਂਦਾ, ਸਤਿਗੁਰ ਜਾਗ ਜਗਾਏਂਦਾ। ਸਾਧ ਸੰਗਤ ਮਿਲ ਅੰਮ੍ਰਿਤ ਵੇਲਾ, ਸੰਗਤ ਮਿਲ ਅੰਮ੍ਰਿਤ ਵੇਲਾ, ਸਾਧ ਸੰਗਤ ਮਿਲ ਅੰਮ੍ਰਿਤ ਵੇਲਾ, ਸੰਗਤ ਮਿਲ ਅੰਮ੍ਰਿਤ ਵੇਲਾ। ਵਾਹਿਗੁਰੂ ਵਾਹਿਗੁਰੂ, ਕੌਣ ਕਹਿੰਦਾ ਜੀ ਜਾਗਿਆ ਨਹੀਂ ਜਾਂਦਾ, ਕੌਣ ਕਹਿੰਦਾ? ਭਾਈ ਗੁਰਦਾਸ ਜੀ ਕਹਿੰਦੇ ਤੈਨੂੰ ਤਾਂ ਰੋਜ਼ ਸਤਿਗੁਰੂ ਜਗਾ ਕੇ ਜਾਂਦੇ ਨੇ, ਰੋਜ਼ ਤੇਰੀ ਜਾਗ ਖੋਲ ਕੇ ਜਾਂਦੇ ਨੇ। ਸਤਿਗੁਰ ਜਾਗ ਜਗਾਏਨ ਦਾ ਕਦੇ ਗੌਰ ਕਰਨਾ। ਦੋ ਢਾਈ ਤਿੰਨ ਸਾਢੇ ਤਿੰਨ ਦੇ ਵਿਚਕਾਰ ਇੱਕ ਵਾਰੀ ਜਾਗ ਜ਼ਰੂਰ ਖੁੱਲਦੀ ਹੈ ਜੀ, ਖੁੱਲਦੀ ਹੈ ਕਿ ਨਹੀਂ? ਜ਼ਰੂਰ ਖੁੱਲਦੀ, ਭਾਵੇਂ ਉਹ ਬਾਥਰੂਮ ਕਰਨ ਦੇ ਬਹਾਨੇ, ਭਾਵੇਂ ਚਾਦਰ ਲੈਣ ਦੇ ਬਹਾਨੇ, ਭਾਵੇਂ ਕੋਈ ਗਰਮੀ ਲੱਗ ਰਹੀ ਹੈ, ਭਾਵੇਂ ਸਰਦੀ ਲੱਗ ਰਹੀ ਹੈ, ਭਾਵੇਂ ਕਿਸੇ ਸੂਰਤ ਦੇ ਵਿੱਚ ਤੁਸੀਂ ਜਾਗਦੇ ਹੋ, ਤੁਹਾਡੀ ਨੀਂਦ ਟੁੱਟਦੀ ਹੈ, ਤੁਸੀਂ ਜਾਗਦੇ ਹੋ, ਜਾਗਦੇ ਹੋ ਨਹੀਂ, ਜਗਾਇਆ ਜਾਂਦਾ ਹੈ ਤੁਹਾਨੂੰ ਕਿਸੇ ਬਹਾਨੇ ਸੇ। ਰੱਖੋ ਸਤਨਾਮ। ਬੰਦਾ ਉੱਠਦਾ, ਵਾਸ਼ਰੂਮ ਜਾਂਦਾ, ਬਾਥਰੂਮ ਕਰਕੇ ਆਉਂਦਾ, ਫਿਰ ਲੰਮਾ ਪੈ ਜਾਂਦਾ। ਸਤਿਗੁਰੂ ਜੀ ਕਹਿੰਦੇ ਬੱਚਿਆ ਤੈਨੂੰ ਤਾਂ ਉਠਾਇਆ ਸੀ ਕਿ ਉੱਠ, ਇਸ਼ਨਾਨ ਕਰਕੇ ਨਾਮ ਜਪ, ਤੂੰ ਫਿਰ ਮੰਜਾ ਫੜ ਲਿਆ। ਪਤਾ ਕਿਉਂ ਉਠਾਇਆ ਸੀ? ਕਹਿੰਦੇ ਸਾਧ ਸੰਗਤ ਮਿਲ ਅੰਮ੍ਰਿਤ ਵੇਲਾ, ਕਿ ਗੁਰਮੁਖਾਂ ਦੇ ਵਿੱਚ ਜਾ ਕੇ ਬਹਿ, ਗੁਰਮੁਖਾਂ ਦੇ ਵਿੱਚ ਜਾ ਕੇ ਬਹਿ, ਸਮਾਧੀ ਲਾ ਤੇ ਜਪ। ਜੁੜੋ ਜੁੜੋ ਜੁੜੋ, ਸਾਧ ਸੰਗਤ ਮਿਲ ਅੰਮ੍ਰਿਤ ਵੇਲਾ, ਸਾਧ ਸੰਗਤ ਮਿਲ ਅੰਮ੍ਰਿਤ ਵੇਲਾ, ਸਾਧ ਸੰਗਤ ਮਿਲ ਅੰਮ੍ਰਿਤ ਵੇਲਾ,
ਕੰਡੇ ਤਾਂ ਉਠਾਉਂਦੇ ਨੇ ਕਿ ਅੰਮ੍ਰਿਤ ਵੇਲੇ ਆ ਕੇ ਸੰਗਤ 'ਚ ਜੁੜਿਆ ਕਰ ਜੁੜਿਆ ਕਰ। ਪਰ ਆਲਸ ਘੇਰਾ ਪਾ ਲੈਂਦਾ, ਦਲਿੱਦਰ ਘੇਰਾ ਪਾ ਲੈਂਦਾ, ਔਰ ਸਾਧ ਸੰਗਤ ਹੀਰਿਆਂ ਵਾਲਾ ਸਮਾਂ ਗਵਾ ਦਿੰਦੇ। ਕਿਸੇ ਨੂੰ ਛੂਟ ਨਹੀਂ ਦਿੱਤੀ ਗੁਰੂ ਨਾਨਕ ਨੇ ਕਿਸੇ। ਗੁਰੂ ਅੰਗਦ ਸਾਹਿਬ ਗੁਰੂ ਬਣ ਚੁੱਕੇ ਨੇ, ਮੈਨੂੰ ਬਖਸ਼ ਲੈਣਾ ਮੈਂ ਇਹ ਗੱਲ ਕਹਿ ਰਿਹਾ, ਗੁਰੂ ਪਦਵੀ ਤੇ ਬੈਠ ਚੁੱਕੇ ਨੇ। ਜੇ ਉਹਨਾਂ ਨੂੰ ਆ ਬੋਲ ਬੋਲ ਰਹੇ ਨੇ ਕਿ ਅੰਮ੍ਰਿਤ ਵੇਲਾ ਕਦੇ ਨਹੀਂ ਖੁਜਾਣਾ, ਫਿਰ ਅਸੀਂ ਤੁਸੀਂ ਕਿਤੇ ਰਹਿ ਗਏ ਜੀ, ਅਸੀਂ ਤੁਸੀਂ ਕਿਤੇ ਰਹਿ ਗਏ। ਜਿਹੜਾ ਅੰਮ੍ਰਿਤ ਵੇਲੇ ਨਹੀਂ ਜਾਗਦਾ ਦੋਸ਼ੀ ਦੋਸ਼ੀ। ਕਈ ਕਹਿੰਦੇ ਨੇ ਜੀ ਜਦੋਂ ਨਾਮ ਸਿਮਰਨ ਕਰ ਲਓ, ਬੰਦਗੀ ਕਰ ਲਓ, ਉਹੀ ਅੰਮ੍ਰਿਤ ਵੇਲਾ। ਦਲੀਲ ਦਿੱਤੀ ਜਾਂਦੀ ਹੈ ਜੀ ਅੰਮ੍ਰਿਤ ਹਰ ਕਾ ਨਾਮ ਹੈ, ਨਾਮ ਅੰਮ੍ਰਿਤ ਹੈ, ਜਦੋਂ ਨਾਮ ਜਪ ਲਓ ਉਹ ਅੰਮ੍ਰਿਤ ਵੇਲਾ ਹੋ। ਬਹੁਤੇ ਜਿਹੜੇ ਸਿਆਣੇ ਹੁੰਦੇ ਨੇ ਨਾ ਸਾਧ ਸੰਗਤ, ਬਹੁਤੇ ਸਿਆਣੇ, ਮੈਂ ਸੱਚ ਕਹਿਣਾ ਜੀ, ਅੰਦਰ ਉਹਨਾਂ ਦੇ ਫਿਰ ਉਹੋ ਜਿਹੀ ਭਾਵਨਾ ਵੀ ਨਹੀਂ ਹੁੰਦੀ। ਇੱਕ ਥਾਂ ਤੇ ਨਹੀਂ ਕਈ ਥਾਵਾਂ ਤੇ ਸਤਿਗੁਰੂ ਜੀ ਨੇ ਅੰਮ੍ਰਿਤ ਵੇਲੇ ਜਾਗਣ ਦੀ ਤਾਕੀਦ ਕੀਤੀ। ਝਾਲਾ ਗਏ ਇਹਨੂੰ ਕੀ ਬੋਲੋਗੇ, ਇਹ ਦਿਨ ਦਾ ਵੇਲਾ, ਇਹ ਦੁਪਹਿਰ ਦਾ ਵੇਲਾ, ਭਿੰਨੀ ਰਹਿ ਨੜੀ ਹੈ, ਇਹ ਸ਼ਿਖਰ ਦੁਪਹਿਰ ਦਾ ਵੇਲਾ ਨਹੀਂ, ਇਹ ਤਾਰਿਆਂ ਦਾ ਵੇਲਾ, ਇਹ ਰਾਤ ਦਾ ਵੇਲਾ, ਸਬਾਹੀ ਇਹ ਕਿਹੜਾ ਵੇਲਾ ਜੀ, ਚਲੋ ਦੱਸੋ। ਬਹੁਤ ਜਿਹਨੂੰ ਗਿਆਨ ਸਾਧ ਸੰਗਤ ਆ ਜਾਂਦਾ ਨਾ, ਬਹੁਤ ਗਿਆਨ, ਸੱਚ ਕਹਿਣਾ ਜੇ ਉਹ ਗੁਰੂ ਤੋਂ ਦੂਰ ਹੁੰਦਾ ਜਾਂਦਾ। ਬਹੁਤ ਗਿਆਨੀ ਵੀ ਨਾ, ਬਹੁਤ ਗਿਆਨੀ, ਬੜਾ ਕਟਾਕਸ਼ ਵਾਲਾ ਬੰਦਾ। ਤਾਂ ਹੀ ਤਾਂ ਮੇਰੇ ਸਾਹਿਬ ਨੇ ਇਹ ਕਿਹਾ, ਕਹਿੰਦੇ ਚਤਰਾਈ ਸਿਆਣਪਾਂ ਕਿਤੇ ਕੰਮ ਨਾ ਆਈਆਂ, ਕਿਤੇ ਤੇਰੇ ਕੰਮ ਨਹੀਂ ਆਣੀਆਂ ਨੀ ਜਿਹੜੀਆਂ ਸਿਆਣਪਾਂ ਲੈ ਕੇ ਬੈਠਾ। ਝਾਲਾ ਕੇ ਉੱਠ ਨਾਮ ਜਪ, ਹੁਣ ਝਾਲਾ ਕੇ ਕੀ ਕਵਾਂਗੇ ਜੀ, ਝਾਲਾ ਕੇ ਕੀ ਕਵਾਂਗੇ। ਪ੍ਰਭਾਤੇ ਪ੍ਰਭ ਨਾਉ ਜਪ, ਹੁਣ ਪ੍ਰਭਾਤੇ ਦਾ ਮਤਲਬ ਸਪਸ਼ਟ ਹੈ ਅੰਮ੍ਰਿਤ ਵੇਲਾ, ਤਾਰਿਆਂ ਦੀ ਛਾਂ ਜਦੋਂ ਰਾਤ ਹੈ। ਹੁਣ ਪ੍ਰਭਾਤੇ ਆਪਾਂ ਦਿਨ ਨੂੰ ਕਹਿ ਸਕਦੇ ਹਾਂ, 2:30 ਵਜੇ ਨੂੰ ਆਪਾਂ ਪ੍ਰਭਾਤੇ ਕਹਿ ਸਕਦੇ ਹਾਂ, ਦਿਨ ਦੇ 2:30 ਵਜੇ ਨੂੰ ਆਪਾਂ ਪ੍ਰਭਾਤੇ ਕਹਿ ਸਕਦੇ ਨਹੀਂ। ਜਿਹੜੀ ਗੱਲ ਤੱਤ ਵਾਲੀ ਉਹ ਤੱਤ ਵਾਲੀ ਹੈ। ਸਤਿਗੁਰੂ ਜੀ ਕਹਿੰਦੇ ਨੇ ਜਿਹੜਾ ਇਹ ਅੰਮ੍ਰਿਤ ਵੇਲੇ ਦਾ ਸਮਾਂ, ਉਸ ਵੇਲੇ ਆਲਮ ਸ਼ਾਂਤ ਹੁੰਦਾ, ਬੰਦਗੀ ਵਾਲੀ ਰੂਹਾਂ ਉਸ ਵੇਲੇ ਬੰਦਗੀ ਕਰ ਰਹੀਆਂ ਹੁੰਦੀਆਂ। ਅਗਰ ਕੋਈ ਪਾਪੀ ਵੀ ਉੱਠ ਕੇ ਜੁੜੇਗਾ ਨਾ, ਕਿਉਂਕਿ ਵਾਯੂਮੰਡਲ ਉਸ ਵੇਲੇ ਸਾਰਾ ਵਾਈਬ੍ਰੇਸ਼ਨ ਜਿਹੜਾ ਹੁੰਦਾ ਉਹ ਵਾਹਿਗੁਰੂ ਸਿਮਰਨ ਦੇ ਨਾਲ, ਭਜਨ ਦੇ ਨਾਲ, ਸਿਮਰਨ ਦੇ ਨਾਲ ਉਹ ਵਾਯੂਮੰਡਲ ਜਿਹੜਾ ਹੁੰਦਾ ਵਾਈਬ੍ਰੇਸ਼ਨ ਤਰੰਗਾਂ ਉੱਠੀਆਂ ਹੁੰਦੀਆਂ। ਕੋਈ ਪਾਪੀ ਵੀ ਉਸ ਵੇਲੇ ਉੱਠੇਗਾ ਤੇ ਜਲਦੀ ਜੁੜ ਜਾਏਗਾ, ਜਲਦੀ ਉਹਦਾ ਮਨ ਲੱਗੇਗਾ। ਸਾਈਂ ਕਹਿੰਦੇ ਕਿਸੇ ਨੂੰ ਵੀ ਛੂਟ ਨਹੀਂ ਕਿਸੇ। ਅੱਛਾ ਦੇਖੋ ਇੱਕ ਥਾਂ ਤੇ ਕਿੱਡੀ ਸੋਹਣੀ ਗੱਲ ਕੀਤੀ ਜੀ ਸਤਿਗੁਰ, ਕਿੰਨਾ ਮਤਲਬ ਕਲੀਅਰ ਸਪਸ਼ਟ ਕਰ ਦਿੱਤਾ ਹੈ, ਕਲੀਅਰ। ਇੱਕ ਬੰਦੇ ਦੇ ਕੋਲ ਸਤਿਗੁਰ ਜੀ ਨੂੰ ਦੇਣ ਜੋਗੀ ਭੇਟਾ ਹੈ, ਜੋ ਕੁਛ ਸਤਿਗੁਰ ਜੀ ਨੇ ਉਹਨੂੰ ਦਿੱਤਾ ਉਹਦੇ ਦਿੱਤੇ ਵਿੱਚੋਂ ਭੇਟਾ ਦਿੰਦਾ ਮੈਂ, ਭੇਟਾ ਦਿੰਦਾ। ਹੁਣ ਇੱਕ ਗਰੀਬ ਹੈ, ਮੰਨ ਲਓ ਇੱਕ ਬੰਦਾ ਗਰੀਬ ਹੈ, ਉਹਦੇ ਕੋਲ ਕੁਛ ਵੀ ਨਹੀਂ, ਕੁਛ ਵੀ। ਹੁਣ ਉਹ ਕੀ ਭੇਟਾ, ਉਹ ਕੀ ਭੇਟਾ ਦੇ। ਸਾਈਂ ਕਹਿੰਦੇ ਨੇ ਜਿਹਦੇ ਕੋਲ ਮਾਇਆ ਹੈ ਉਹਨੇ ਭੇਟਾ ਦੇ ਦਿੱਤੀ, ਜਿਹਦੇ ਕੋਲ ਨਹੀਂ ਹੈ ਉਹ ਕੀ ਕਰੇ, ਉਹ ਕੀ ਕਰੇ। ਸਤਿਗੁਰੂ ਜੀ ਕਹਿੰਦੇ ਇੱਕ ਭੇਟਾ ਐਸੀ, ਇੱਕ ਭੇਟਾ ਐਸੀ ਜਿਹੜਾ ਅਮੀਰ ਵੀ ਦੇ ਸਕਦਾ, ਜਿਹੜਾ ਗਰੀਬ ਵੀ ਦੇ ਸਕਦਾ। ਆਖੋ ਸਤਨਾਮ। ਇੱਕ ਭੇਟਾ ਐਸੀ ਹੈ ਜਿਹੜਾ ਅਮੀਰ ਵੀ ਦੇ ਸਕਦਾ, ਜਿਹੜਾ ਗਰੀਬ ਵੀ ਦੇ ਸਕਦਾ। ਔਰ ਸਤਿਗੁਰੂ ਜੀ ਕਹਿੰਦੇ ਉਸ ਭੇਟਾ ਦੇ ਉੱਪਰ ਮੇਰੀ ਬੜੀ ਖੁਸ਼ੀ, ਬੜੀ ਖੁਸ਼ੀ। ਸਤਿਗੁਰੂ ਕਹਿੰਦੇ ਮੈਨੂੰ ਮਾਇਆ ਨਾ ਦਿਓ,
ਮੈਨੂੰ ਕੁਝ ਵੀ ਨਾ ਦਿਓ, ਮੈਨੂੰ ਆ ਇੱਕ ਭੇਟਾ ਦੇ ਦਿਓ। ਪੁੱਛਿਆ ਜੀ ਕਿਹੜੀ ਭੇਟਾ? ਕਹਿੰਦੇ ਆ ਅੰਮ੍ਰਿਤ ਵੇਲੇ ਦੀ ਭੇਟਾ। ਕੋ ਸਤਨਾਮ ਅੰਮ੍ਰਿਤ ਵੇਲੇ ਸਾਚਾ ਸਾਹਿਬ ਸਾਚ ਨਾਏ ਪਾਖਿਆ ਪਾਓ ਅਪਾਰ। ਸਾਚਾ ਸਾਹਿਬ ਸਾਚ ਨਾਏ ਪਾਖਿਆ ਪਾਓ ਅਪਾਰ। ਆਖੇ ਮੰਗੇ ਤੇ ਦੇ ਤਾਕਰੇ ਦਾਤਾਰ। ਰੱਖੀ ਹੈ ਇਹ ਭੇਟਾ, ਰੱਖਣ ਦੀ ਗੱਲ ਹੋ ਰਹੀ ਹੈ। ਫੇਰ ਕਿਹ ਅੱਗੇ ਰੱਖੀ ਹੈ? ਇਹ ਸਾਈ ਮੈਨੂੰ ਦੱਸੋ, ਮੈਨੂੰ ਦੱਸੋ ਮੈਂ ਤੁਹਾਡੇ ਅੱਗੇ ਕੀ ਰੱਖਾਂ ਕਿ ਤੁਹਾਡੀ ਖੁਸ਼ੀ ਮੈਨੂੰ ਮਿਲ ਜਾਵੇ? ਮੈਂ ਮੂੰਹੋਂ ਕਿਹੜੇ ਬੋਲ ਬੋਲਾਂ ਤੁਹਾਡੀ ਖੁਸ਼ੀ ਮਿਲ ਜਾਵੇ? ਹੁਣ ਇੱਕ ਗਰੀਬ ਦੇ ਕੋਲ ਕੁਝ ਵੀ ਨਹੀਂ ਦੇਣ ਜੋਗਾ, ਦਮੜੇ ਨਹੀਂ, ਕੋਈ ਸ਼ੈ ਨਹੀਂ ਉਹਦੇ ਕੋਲ, ਮਹਿੰਗੇ ਰੁਮਾਲੇ ਨਹੀਂ, ਹੋਰ ਪਦਾਰਥ ਨਹੀਂ, ਉਹ ਕੀ ਭੇਟਾ ਦੇਵੇ? ਸਤਿਗੁਰੂ ਕਹਿੰਦੇ ਬੱਚਾ ਘਬਰਾ ਨਾ, ਘਬਰਾ ਨਾ, ਮੈਨੂੰ ਜੋ ਚਾਹੀਦਾ ਉਹ ਭੇਟਾ ਤੇਰੇ ਕੋਲ ਵੀ ਹੈ। ਆਖੋ ਸਤਨਾਮ। ਉਹ ਭੇਟਾ ਤੇਰੇ ਕੋਲ ਵੀ ਹੈ, ਤੂੰ ਵੀ ਮੈਨੂੰ ਭੇਟਾ ਦੇ ਕੇ ਮੇਰੀ ਖੁਸ਼ੀਆਂ ਲੈ ਸਕਦਾ। ਫੇਰ ਕੈ ਅੱਗੇ ਰੱਖੀ ਹੈ ਜਿੱਤ ਦਿਸੈ ਦਰਬਾਰ। ਫੇਰ ਕੈ ਕੇ ਬੋਲਣ ਬੋਲੀਏ ਜਿੱਤ ਸੁਣ ਤਰੇ ਪਿਆਰੇ। ਮੋਹ ਕੇ ਬੋਲਣ ਬੋਲੀਏ ਜਿੱਤ ਸੁਣ ਤਰੇ ਪਿਆਰੇ। ਅੰਮ੍ਰਿਤ ਵੇਲਾ ਸੱਚ ਨਾ, ਭੇਟਾ ਦੇ ਜਿਸ ਭੇਟੇ ਭੇਟਾ ਦੇ ਮੇਰੀ ਖੁਸ਼ੀ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੱਛਾ, ਕਈ ਅੰਮ੍ਰਿਤ ਵੇਲੇ ਉੱਠ ਵੀ ਜਾਂਦੇ, ਔਰ ਸੁਣੋ, ਪਰ ਜਿਹੜੀ ਭੇਟਾ ਸਤਿਗੁਰ ਮੰਗਦੇ ਨੇ ਅੰਮ੍ਰਿਤ ਵੇਲੇ, ਉਹ ਭੇਟਾ ਨਹੀਂ ਦਿੰਦੇ ਜਾਂਦੇ, ਉਹ ਨਹੀਂ ਦਿੰਦੇ। ਉੱਠ ਵੀ ਗਿਆ, ਉੱਠ ਵੀ ਗਿਆ, ਇੱਧਰ ਉੱਧਰ ਦੇ ਕੰਮ ਕਰਦਾ ਰਹੇਗਾ, ਉੱਠ ਵੀ ਗਿਆ, ਫਾਲਤੂ ਦੇ ਕੰਮ ਕਰਦਾ ਰਹੇਗਾ, ਪਰ ਸਤਿਗੁਰੂ ਕਹਿੰਦੇ ਨੇ ਜੇ ਅੰਮ੍ਰਿਤ ਵੇਲੇ ਉੱਠ ਗਏ ਤੇ ਆਹ ਕੰਮ ਕਰੀ। ਅੰਮ੍ਰਿਤ ਵੇਲਾ ਕੀ ਕੰਮ ਕਰੀ? ਸੱਚ ਨਾਉ ਵਡਿਆਈ ਵਿਚਾਰ। ਸੱਚੇ ਨਾਉ ਦਾ ਸੰਗ ਕਰੀ, ਉਹਦੀ ਵਡਿਆਈਆਂ ਦੀ ਵਿਚਾਰ ਕਰੀ। ਸਤਿਗੁਰ ਕਹਿੰਦੇ ਨੇ ਮੇਰੀਆਂ ਅੱਤ ਦੀਆਂ ਪ੍ਰਸੰਨਤਾ ਤੇਰੇ ਤੇ ਹੋਣਗੀਆਂ। ਕੋ ਸਤਨਾਮ। ਪ੍ਰਸੰਨਤਾ ਤੇਰੇ, ਇੰਨੇ ਪ੍ਰਸੰਨ ਹੁੰਦੇ ਕਈ ਸਾਧ ਸੰਗਤ ਜਦੋਂ ਅੰਮ੍ਰਿਤ ਵੇਲੇ ਉੱਠਦੇ ਨੇ, ਬੜਾ ਟਾਈਮ ਵੇਸਟ ਕਰਦੇ। ਅੰਮ੍ਰਿਤ ਵੇਲਾ ਇੱਕ ਇੱਕ ਪਲ ਬੜਾ ਕੀਮਤੀ ਹੁੰਦਾ ਹੈ, ਇੱਕ ਇੱਕ ਪਲ, ਉਹਨੂੰ ਵੇਸਟ ਨਹੀਂ ਕੀਤਾ ਜਾ ਸਕਦਾ, ਉਹਨੂੰ ਲੇਖੇ ਲਾਇਆ ਜਾ ਸਕਦਾ। ਕੋ ਸਤਨਾਮ। ਲੇਖੇ ਲਾਇਆ ਜਾ ਸਕਦਾ। ਮੇਰੇ ਸਤਿਗੁਰ ਕਹਿੰਦੇ ਸੱਦਾ ਆਉਂਦਾ ਹੈ ਤੇ ਇਹਨੂੰ ਸਦਲਾ ਆਉਂਦਾ, ਤੇ ਜਿਹਨਾਂ ਨੂੰ ਸਦਲੇ ਆਉਂਦੇ ਨੇ ਬਸ ਫਿਰ ਉਹ ਜੁੜ ਜਾਂਦੇ ਨੇ। ਆਖੋ ਸਤਨਾਮ। ਪਿੱਛੋਂ ਰਾਤੀ ਸਦਲਾ ਨਾਮ ਖਸਮ ਕਾਲੇ। ਪਿੱਛੋਂ ਰਾਤੀ ਸਦਲਾ ਨਾਮ ਖਸਮ ਕਾਲੇ, ਨਾਮ ਖਸਮ ਕਾਲੇ, ਨਾਮ ਖਸਮ ਕਾਲੇ, ਨਾਮ ਖਸਮ ਕਾਲੇ,
समकाले खेमे छतर सराई चे दिसन रात पीड़े खेमे छतर सराई चे दिसन रात पीड़े नाम खा समकाले नाम खा समकाले नाम समकाले नाम खा समकाले केंदे पिछों राती सदड़ा जे सदड़ा आ गया ना परमा वाले हो जे सदा आ गया उस सदे नू पछाणिया करी उस सदे नू कबूल करदिया होया फिर कर इशनान सिमर प्रभ अपना वाली कहल कमाया करी नाम खसम का ले सतगुरु जी कहते तू बस आ काम कर ले अगे माण ते वड्याईया ए गुरु दे घरों तेरे घर आणगिया आखो सतनाम मैं नहीं कह रहा सतगुरु कह रहे कहते खेमे छतर सराइचे दिसन रथ पीड़े रथ पीड़े आ सारिया चीजा जड़िया ने ना सासनत सुखदाई चीजा खेमे खेमे कहें तंबू छतर उपर छतर चुलना सराइचे कनाता अगे सत्संग इन्हां चीजां दी बहुत कीमतां सन बहुत कीमत दिसण रथ पीड़े वधिया तेरे लई रथ हुण अज बदलवां उहदा रूप लै लो बदलवां रूप यह जिहड़ियां सुखदाई चीजां हुण इहदा बदलवां रूप अगे रथ ते हुण समझ लो ट्रैवल करन वास्ते कोई गड्डियां छतर माण वड्याईआं सराइचे वड्डे महल कह लो है भावें कनाता उधर बदलवा रूप इधर लै लो बड़े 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 महल तैनू की चाहिए दुनियावी सुख ते दरगाही सुख सतगुर तेरे मगर ला देंगे मैं फिर लफ्ज कर रहा मगर ला देंगे पर एक काम कर नाम खसम काले नाम खसम काले ले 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 नाम खसम काले नाम खसम काले अच्छा फिर अगली हुण पंक्ति सुनो किवें सतगुरु कहिंदे मेरे सतगुरु जी ने कमाल ही कर दित्ती जिन्नी तेरा नाम ते आया जिन्नी तेरा नाम ते आया जेड़े अमृत वेले उठ के नाम त्यांदे नाम त्यांदे जिन्नी तेरा नाम ते आया जिन्नी तेरा नाम ते आया जिन्नी तेरा नाम ते आया तिन को सद मिले ओ तिन को सद मिले तिन को सद मिले तिन को सद मिले तिन को सद मिले सद के तैनू ये चीजा दित्तिया जानगियां सद ले ले भाई तू कहेगा सतगुरु जी पिछला ही नहीं मुकदा नहीं नहीं ले और ऐसा काम हो आज ही कोई गुरमुख प्यारा दास दे कोल बैठा कोई गल चल रही सी मैं कह जिथे सतगुरु जी की खुशी है सुनो जिथे सतगुरु जी की खुशी जिदे ते उदे थोड़े काम किते नू भी वड्डे भाग लगते ने आखो सतनाम उदी थोड़ी मेहनत नू भी वड्डे फल लगते ते जिथे सतगुरु जी की खुशी नहीं उथे वड्डियां वड्डियां मेहनतां बंदा करदा थक जांदा फल लगते ही नहीं आखो सतनाम मैं नहीं कहा कि वड्डे वड्डी मेहनत करके थोड़े फल फल लगते ही नहीं वो जिथे गुरु मुख फेर लवे जिथे गुरु मुख फेर लवे
ਉੱਥੇ ਸਾਧ ਸੰਗਤ ਸ਼ਕਤੀਆਂ ਮੁੱਖ ਫੇਰ ਲੈਂਦੀਆਂ, ਤਾਕਤਾਂ ਮੁੱਖ ਫੇਰ ਲੈਂਦੀਆਂ, ਗੁਪਤ ਪ੍ਰਗਟ ਸ਼ਕਤੀਆਂ ਮੁੱਖ ਫੇਰ ਲੈਂਦੀਆਂ, ਖੁਸ਼ੀਆਂ ਖੇੜੇ ਮੁੱਖ ਫੇਰ ਲੈਂਦੇ ਨੇ। ਉਹ ਜਿੱਥੋਂ ਗੁਰੂ ਮੁੱਖ ਫੇਰ ਲਵੇ ਤੋ ਸਤਨਾਮ, ਤੇ ਜਿਹਦੇ ਵੱਲ ਗੁਰੂ ਹੋ ਜਾਵੇ ਕਾਇਨਾਤ ਦੀਆਂ ਤਾਕਤਾਂ ਉਹਦੇ ਮਗਰ ਲੱਗ ਜਾਂਦੀਆਂ, ਜਿਹਦੇ ਵੱਲ ਗੁਰੂ ਹੋ ਜਾਵੇ ਆਖੋ ਸਤਨਾਮ। ਤਾਂ ਹੀ ਮੇਰੇ ਸਾਹਿਬ ਕਹਿੰਦੇ ਨੇ ਆਹ ਕੰਮ ਕਰ, ਆਹ ਕੰਮ ਕਰ, ਜੇ ਇਹ ਕੰਮ ਕਰ ਲਿਆ ਤੇ ਕਹਿੰਦੇ ਸਭ ਕੁਝ ਤੇਰੀ ਝੋਲੀ ਚ ਪੈ ਜਾਏਗਾ। ਦੁਨੀਆਂ ਦੇ ਵਿੱਚ ਵਿਚਰਨ ਲਈ ਦੁਨੀਆਂ ਦਾ ਸੁੱਖ ਉਹ ਵੀ ਮਿਲੇਗਾ, ਅਧਿਆਤਮਕ ਮੰਡਲ ਚ ਵਿਚਰਨ ਦੇ ਲਈ ਅਧਿਆਤਮਕ ਸੁੱਖ ਸਤਿਗੁਰ ਕਹਿੰਦੇ ਉਹ ਵੀ ਮਿਲੇਗਾ। ਕੋ ਸਤਨਾਮ ਪਿੱਛੋਂ ਰਾਤੀ ਸਤੜਾ ਨਾਮ ਖਸਮ ਕਾਵੇ, ਪਿੱਛੋਂ ਰਾਤੀ ਸਤੜਾ ਨਾਮ ਖਸਮ ਕਾਲੇ, ਵਾਹਿ ਗੁਰੂ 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 ਵਾਹਿ ਬਚਨ। ਪਹਿਲਾ ਬਚਨ ਕਿ ਜਿਤਨੀ ਮਰਜ਼ੀ ਤੇਰੀ ਉਡਾਰੀ ਉੱਚੀ ਹੋ ਜਾਵੇ, ਜਿਤਨਾ ਮਰਜ਼ੀ ਮਾਣ ਮਿਲ ਜਾਵੇ। ਹੁਣ ਗੁਰੂ ਪਦਵੀ ਤੇ ਬੈਠਣ ਤੋਂ ਉੱਪਰ ਦਾ ਕੋਈ ਮਾਣ ਨਹੀਂ ਨਾ ਜੀ, ਗੁਰੂ ਪਦਵੀ ਤੱਕ ਪਹੁੰਚ ਗਏ ਨੇ ਤੇ ਉਸ ਤੋਂ ਉੱਪਰ ਦਾ ਮਾਣ ਨਹੀਂ ਨਾ, ਉਸ ਤੋਂ ਉੱਪਰ ਦਾ ਮਾਣ ਇੰਨਾ ਮਾਣ ਵੀ ਅਗਰ ਮਿਲ ਜਾਵੇ, ਕਹਿੰਦੇ ਵੇਖੀ ਅੰਮ੍ਰਿਤ ਵੇਲਾ ਨਾ ਛੱਡੀਆਂ ਕੋ ਸਤਨਾਮ। ਇਹ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਸਮੱਤ ਨਹੀਂ, ਇਹ ਸਾਨੂੰ ਸਮੱਤ ਦੇ ਰਹੇ ਨੇ। ਗੁਰੂ ਅੰਗਦ ਸਾਹਿਬ ਮਹਾਰਾਜ ਨੇ ਤਾਂ ਕਮਾਏ ਹੋਏ ਨੇ ਬਚਨ, ਇਹ ਤਾਂ ਜੀਵਨ ਚ ਕਮਾ ਲਿਆ, ਪਰ ਸਤਿਗੁਰ ਸਾਨੂੰ ਸਮਝਾ ਰਹੇ ਨੇ ਜੇ ਗੁਰੂ ਪਦਵੀ ਤੇ ਇਹ ਪਹੁੰਚ ਗਏ ਤਾਂ ਵੀ ਮੈਂ ਇਹਨਾਂ ਨੂੰ ਜੇ ਇਹ ਸਮੱਤ ਦੇ ਰਿਹਾ ਤੇ ਸਿੱਖਾ ਤੂੰ ਜਿਹੜੀ ਮਰਜ਼ੀ ਮੰਜ਼ਿਲ ਪ੍ਰਾਪਤ ਕਰ ਲੈ, ਇਹ ਬਚਨ ਤੈਨੂੰ ਵੀ ਸੰਭਾਲਣੇ ਪੈਣੇ। ਸਤਿ ਸ੍ਰੀ ਅਕਾਲ। ਦੂਜਾ ਬਚਨ ਦਿੱਤਾ ਆਪਾਂ ਕਦੇ ਨਾ ਜਣਾਇਓ, ਆਪਾਂ ਕਦੇ ਨਾ ਜਣਾਇਓ। ਹੁਣ ਜਦੋਂ ਬੰਦਾ ਕੁਝ ਬਣ ਜਾਂਦਾ, ਕੁਝ ਬਣ ਜਾਂਦਾ, ਉਦੋਂ ਬੰਦੇ ਅੰਦਰ ਹਉਮੈ ਈਰਖਾ ਆ ਚੀਜ਼ਾਂ ਉਤਪੰਨ ਹੁੰਦੀਆਂ, ਸਮਝਣਾ। ਜਦੋਂ ਬੰਦਾ ਕੁਝ ਬਣ ਜਾਂਦਾ ਹੈ, ਬਣ ਜਾਂਦਾ, ਫਿਰ ਬਹੁਤਾਤ ਵਾਰੀ ਵੇਖਿਆ ਗਿਆ ਉਹ ਆਪਣੇ ਬਣੇ ਦਾ ਹੰਕਾਰ ਹੰਕਾਰ ਕਰਦਾ। ਸਤਿਗੁਰ ਕਹਿੰਦੇ ਪ੍ਰਕਿਰਤੀ ਕੋਲੋਂ ਇਹ ਸਮੱਤ ਲੈ, ਜਿੱਦਾਂ ਜਿੱਦਾਂ ਡਾਲੀ ਤੇ ਫਲ ਲੱਗੀ ਜਾਂਦੇ ਨੇ ਡਾਲੀ ਝੁਕਦੀ ਜਾਂਦੀ ਹੈ। ਕੋ ਸਤਨਾਮ। ਜਿੱਦਾਂ ਜਿੱਦਾਂ ਡਾਲੀ ਨੂੰ ਫਲ ਲੱਗੀ ਜਾਂਦੇ ਝੁਕੀ ਜਾਂਦੀ, ਝੁਕ ਕਦੇ ਵੇਖਿਆ ਕਿ ਡਾਲੀ ਨੂੰ ਫਲ ਲੱਗਦੇ ਜਾ ਰਹੇ ਤੇ ਡਾਲੀ ਉੱਚੀ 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 ਨਹੀਂ ਦੇਖਿਆ। ਇੱਕ ਬੰਦਾ ਹੀ ਹੈ ਜਿਹਨੂੰ ਫਲ ਲੱਗਦੇ ਜਾਂਦੇ ਨੇ ਉੱਚਾ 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 ਉੱਚਾ, ਭਾਵੇਂ ਉਹ ਮਾਇਆ ਦੇ ਫਲ, ਭਾਵੇਂ ਗੁਣਾਂ ਦੇ ਫਲ, ਭਾਵੇਂ ਕੋਈ ਫਲ, ਇੱਕ ਆ ਬੰਦਾ ਹੀ ਹੈ ਸਾਧ ਸੰਗਤ ਜਿਹੜਾ ਐ ਤਾਂ ਵੜ ਜਾ। ਸਤਿਗੁਰ ਕਹਿੰਦੇ ਪ੍ਰਕਿਰਤੀ ਤੋਂ ਸਿੱਖ ਏਦਾਂ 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 ਏਦਾਂ। ਕਈ ਵਾਰੀ ਤਾਂ ਜਿਹੜੇ ਤਾਣਾ ਨੂੰ ਮਤਲਬ ਆਪਾਂ ਜਿਹਨੂੰ ਪੰਜਾਬੀ ਚ ਕਹਿੰਦੇ ਝੱਜੂ ਝੂਹ ਹੁਣ ਮਤਲਬ ਫਲ ਹੀ ਫਲ ਲੱਦੇ ਹੋਣ ਅਨੇਕ ਫਲ, ਕਈ ਵਾਰੀ ਉਹ ਟਾਣਾ ਨੂੰ ਦੇਖਿਆ ਜਾਂਦਾ ਧਰਤੀ ਨਾਲ ਹੀ ਛੂਈਆਂ ਹੁੰਦੀਆਂ ਟਾਣਾ। ਕੋ ਸਤਨਾਮ। ਧਰਤੀ ਨਾਲ ਹੀ ਧਰਤੀ ਨਾਲ ਹੀ ਐਨ ਆਪਾਂ ਗਵਾ
ਸਿੰਘਾਸਨ ਇਹ ਬੜੀ ਵੱਡੀ ਸਮਤ ਦਿੱਤੀ ਸਾਨੂੰ ਬੜੀ ਵੱਡੀ ਜਿਹੜੇ ਮਰਜ਼ੀ ਅਹੁਦੇ ਤੇ ਪਹੁੰਚ ਜਾ ਜਿਹੜੀ ਮਰਜ਼ੀ ਮੰਜ਼ਿਲ ਤੱਕ ਪਹੁੰਚ ਜਾ ਪਰ ਇਹ ਗੁਣ ਪੱਲੇ ਬੰਨ ਕੇ ਰੱਖੀ ਆਪਾਂ ਕਦੇ ਨਾ ਜਾਣਾ ਆਪਾਂ ਕਦੇ ਨਹੀਂ ਅਸੀਂ ਜਾਣਾ ਸੱਸ ਜਦੋਂ ਦਾਸ ਵੇਖਦਾ ਨਾ ਰੰਗੇ ਰੰਗੇ ਗੁਰਸਿੱਖਾਂ ਦੇ ਜੀਵਨ ਨੂੰ ਬੜੀ ਸਿੱਖਿਆ ਮਿਲਦੀ ਬੜੀ ਸਿੱਖਿਆ ਮਿਲਦੀ ਜਿਤਨਾ ਮਰਜ਼ੀ ਮੁਕਾਮ ਤੇ ਪਹੁੰਚ ਗਏ ਨੇ ਸਾਧ ਸੰਗਤ ਜਿਤਨੇ ਮਰਜ਼ੀ ਤਗੜੀ ਮੁਕਾਮ ਤੱਕ ਪਹੁੰਚ ਗਏ ਨੇ ਪਰ ਆਪਾਂ ਕਦੇ ਨਹੀਂ ਜਲਾਉਂਦੇ ਦਾਸ ਪੜ੍ਹ ਰਿਹਾ ਸੀ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਬੜੀ ਉੱਚੀ ਉਡਾਰੀ ਸੀ ਜੀ ਮਹਾਂਪੁਰਖਾਂ ਦੀ ਐਸੀਆਂ ਲਿਖਤਾਂ ਉਹਨਾਂ ਦੀਆਂ ਸਤਸੰਗਤ ਬੰਦਾ ਜਦੋਂ ਉਹਨਾਂ ਦੀਆਂ ਲਿਖਤਾਂ ਪੜ੍ਹਦਾ ਅੰਦਰ ਹੀ ਉਹਨਾਂ ਦੀ ਲਿਖਤਾਂ ਵਿੱਚ ਹੀ ਸਮਾ ਜਾਂਦਾ ਕਰੈਕਟਰ ਨੂੰ ਸਾਹਮਣੇ ਲਿਆ ਕੇ ਖੜਾ ਕਰ ਦਿੰਦੇ ਨੇ ਸਾਹਮਣੇ ਔਰ ਇਹ ਉਹੀ ਕਰ ਸਕਦਾ ਉਹਨਾਂ ਦੀ ਹੀ ਲਿਖਤਾਂ ਦੇ ਵਿੱਚ ਜਾਨ ਪੈਂਦੀ ਹੈ ਜਿਨ੍ਹਾਂ ਦੇ ਕੋਲ ਭਜਨ ਹੈ ਜਿਨ੍ਹਾਂ ਕੋਲ ਕਮਾਈਆਂ ਨੇ ਜਿਨ੍ਹਾਂ ਕੋਲ ਅਧਿਆਤਮਕ ਮੰਡਲ ਦੀ ਉਡਾਰੀ ਬੜੀ ਕਮਾਈ ਸੀ ਭਾਈ ਸਾਹਿਬ ਭਾਈ ਵੀਰ ਸਿੰਘ ਤੇ ਇੱਕ ਦਿਨ ਆਪਣੇ ਜੀਵਨ ਦੀ ਗਾਥਾ ਦੱਸਣ ਲੱਗੇ ਹੱਡ ਵੀ ਬੜੇ ਖਾਸ ਖਾਸ ਜਿਹੜੇ ਹੁੰਦੇ ਉਹਨਾਂ ਦੇ ਸਾਹਮਣੇ ਕਦੇ ਕਦੇ ਭਾਈ ਵੀਰ ਸਿੰਘ ਜੀ ਮੌਤ 'ਚ ਆ ਕੇ ਦੱਸ ਦਿਆ ਕਰਦੇ ਸਨ ਕਹਿਣ ਲੱਗੇ ਕਹਿੰਦੇ ਇੱਕ ਦਿਨ ਮੇਰੇ ਮੁਰਸ਼ਦ ਨੇ ਕਹਿੰਦੇ ਆਹ ਜਿਹੜੀ ਮੇਰੀ ਅੰਦਰ ਹੋਮੇ ਸੀ ਨਾ ਹੋਮੇ ਕਹਿੰਦੇ ਤਾ ਦੇ ਕੇ ਕੱਢਿਆ ਤਾ ਦੇ ਕੇ ਜਿਹੜੇ ਲਫ਼ਜ਼ ਉੱਥੇ ਲਿਖੇ ਮੇਰੇ ਮੁਰਸ਼ਦ ਨੇ ਮੇਰੀ ਹੋਮੇ ਨੂੰ ਤਾ ਦੇ ਕੇ ਕੱਢਿਆ ਕਹਿੰਦੇ ਇੱਕ ਦਿਨ ਮਿਲ ਪਏ ਤੇ ਮੈਨੂੰ ਕਹਿਣ ਲੱਗੇ ਕਹਿੰਦੇ ਤੂੰ ਰੋਜ਼ ਦਰਬਾਰ ਸਾਹਿਬ ਜਾਂਦਾ ਕਹਿੰਦੇ ਜੀ ਮੇਰੀ ਰੋਜ਼ ਦੀ ਰੂਟੀਨ ਹੁੰਦੀ ਸੀ ਦਰਬਾਰ ਸਾਹਿਬ ਜਾਣਾ ਆਸਾ ਕੀ ਵਾਰ ਸੁਣਨਾ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਚੌਂਕੜੇ ਲਾ ਕੇ ਬਹਿਣਾ ਰਸ ਲੈਣਾ ਆਨੰਦ ਲੈਣਾ ਤੇ ਮੈਨੂੰ ਕਹਿਣ ਲੱਗੇ ਕਹਿੰਦੇ ਰੋਜ਼ ਹਰਿਮੰਦਰ ਸਾਹਿਬ ਜਾਂਦਾ ਨਾ ਸੈਰ ਨਾ ਕੋਈ ਸਰੀਰ ਦਾ ਧਿਆਨ ਰੱਖਣਾ ਨਾ ਨੀਂਦ ਪੂਰੀ ਲੈਣੀ ਕਹਿੰਦੇ ਆਹ ਵੀ ਜ਼ਰੂਰੀ ਆਹ ਵੀ ਜ਼ਰੂਰੀ ਭਾਈ ਸਾਹਿਬ ਕਹਿੰਦੇ ਮੈਂ ਸੀਸ ਨਿਵਾਇਆ ਤੇ ਸੱਤ ਬਚਨ ਕਹਿ ਦਿੱਤਾ ਆਖੋ ਸੱਤ ਨਾ ਰੂਟੀਨ ਚੇਂਜ ਕਰ ਲਈ ਰੂਟੀਨ ਚੇਂਜ ਕਰ ਲਈ ਕਹਿੰਦੇ ਹੁਣ ਰੋਜ਼ ਕਹਿੰਦਾ ਮੈਂ ਕੰਪਨੀ ਬਾਗ ਜਾਂਦਾ ਸੈਰ ਕਰਦਾ ਸਰੀਰ ਦਾ ਧਿਆਨ ਰੱਖਦਾ ਨੀਂਦ ਪੂਰੀ ਲੈਂਦਾ ਔਰ ਕੰਪਨੀ ਬਾਗ ਜਦੋਂ ਸੈਰ ਕਰ ਰਿਹਾ ਤੇ ਉਦੋਂ ਭਜਨ ਸਿਮਰਨ ਬੰਦਗੀ ਉਦੋਂ ਕਰਨੀ ਬਾਣੀ ਦਾ ਜਾਪ ਉਦੋਂ ਕਰਨਾ ਕੁਝ ਦਿਨ ਬਾਅਦ ਫਿਰ ਮੁਰਸ਼ਦ ਕਹਿੰਦੇ ਮਿਲ ਗਏ ਤੇ ਮੈਨੂੰ ਕਹਿਣ ਲੱਗੇ ਕਹਿੰਦੇ ਤੇਰੇ ਵਰਗਿਆਂ ਵਾਸਤੇ ਹੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਆਹ ਹਰਿਮੰਦਰ ਸਾਹਿਬ ਬਣਾਇਆ ਸੈਰ ਹੀ ਕਰਦਾ ਰਹਿੰਦਾ ਨੀਂਦ ਹੀ ਲਈ ਜਾਂਦਾ ਸਰੀਰ ਦਾ ਹੀ ਖਾਲੀ ਧਿਆਨ ਰੱਖਦਾ ਤੇਰੇ ਵਰਗਿਆਂ ਵਾਸਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਇਹ ਐਡਾ ਪਵਿੱਤਰ ਸਥਾਨ ਬਣਾਇਆ ਉੱਥੇ ਜਾ ਕੇ ਬੰਦਾ ਬੰਦਗੀ ਕਰਦਾ ਉੱਥੇ ਚੌਂਕੜੇ ਲਾਉਂਦਾ ਉੱਥੇ ਜਾ ਕੇ ਗੁਰੂ ਰਾਮਦਾਸ ਮਹਾਰਾਜ ਜੀ ਦੀ ਬੰਦਾ ਖੁਸ਼ੀਆਂ ਲਵੇ ਕਹਿੰਦੇ ਮੈਂ ਸੀਸ ਨਿਵਾ ਕੇ ਸੱਤ ਬਚਨ ਕਹਿ ਦਿੱਤਾ ਹੁਣ ਦੇਖਣਾ ਆਪ ਹੀ ਗਿਆ ਕਿ ਸੈਰ ਕਰ ਆਪ ਹੀ ਗਿਆ ਨੀਂਦ ਲੈ ਆਪ ਹੀ ਗਿਆ ਸਰੀਰ ਦਾ ਧਿਆਨ ਹੁਣ ਆਪ ਹੀ ਕਹਿ ਰਹੇ ਨੇ ਕਿ ਉੱਧਰ ਇੱਕ ਵਾਰੀ ਵੀ ਪਲਟ ਕੇ ਭਾਈ ਵੀਰ ਸਿੰਘ ਜੀ ਕਹਿੰਦੇ ਮੈਂ ਇਹ ਨਹੀਂ ਪੁੱਛਿਆ ਕਿ ਮਹਾਂਪੁਰਸ਼ੋ ਤੁਸੀਂ ਤਾਂ ਮੈਨੂੰ ਕਿਹਾ ਸੀ ਤੁਸੀਂ ਤਾਂ ਕਿਹਾ ਸੀ ਤਾਂ ਹੀ ਤਾਂ ਮੈਂ ਇਹ ਕੰਮ ਨਹੀਂ ਤਾਂ ਮੈਂ ਤਾਂ ਚੰਗਾ ਭਲਾ ਚੌਂਕੜੇ ਲਾ ਕੇ ਬੈਠਾ ਸੀ ਬੰਦਾ ਬੋਲ ਲੈਂਦਾ ਜੀ ਸਤਿ ਬਚ ਹਰਿਮੰਦਰ ਸਾਹਿਬ ਚਲੇ ਗਏ ਉਹਨਾਂ ਦੀ ਲਿਖਤ
ਵਿੱਚ ਲਿਖਿਆ ਕਹਿੰਦੇ ਚਾਰ ਪੰਜ ਵਾਰੀ ਇੱਦਾਂ ਕੀਤਾ, ਤੀਜੀ ਵਾਰੀ ਜਦੋਂ ਮਿਲੇ ਫਿਰ ਉਹੀ ਬਚਨ। ਨਾ ਨੀਂਦ ਹੈ, ਨਾ ਸਰੀਰ ਦਾ ਧਿਆਨ ਰੱਖਦਾ, ਨਾ ਕੋਈ ਸੈਰ। ਸਤ ਫਿਰ ਕੰਪਨੀ ਬਾਗ ਉੱਥੇ ਸਿਮਰਨ ਕਰਨਾ, ਨੀਂਦ ਪੂਰੀ ਫਿਰ ਮਿਲਣਾ, ਫਿਰ ਹਰਿਮੰਦਰ ਸਾਹਿਬ। ਏਦਾਂ ਕਈ ਵਾਰੀ ਇੱਧਰ ਉੱਧਰ ਭੇਜ ਤੇ ਕਹਿੰਦੇ ਕੁਝ ਮਹੀਨੇ ਲੰਘੇ ਨਾ, ਇੱਕ ਦਿਨ ਮੁਰਸ਼ਦ ਸਾਹਮਣੇ ਖੜੇ ਤੇ ਮੁਸਕੁਰਾ ਰਹੇ, ਮੁਸਕੁਰਾਉਂਦਿਆਂ ਭਾਈ ਵੀਰ ਸਿੰਘ ਜੀ ਨੂੰ ਕਹਿਣ ਲੱਗੇ। ਭਾਈ ਵੀਰ ਸਿੰਘ ਕਹਿੰਦੇ ਕਹਿੰਦੇ ਮੈਨੂੰ ਕਹਿਣ ਲੱਗੇ, ਕਹਿੰਦੇ ਵੀਰ ਸਿੰਘ ਤੈਨੂੰ ਮੈਂ ਕਦੇ ਉੱਧਰ ਭੇਜਦਾ, ਕਦੇ ਇੱਧਰ ਭੇਜਦਾ, ਕਦੇ ਉੱਧਰ ਭੇਜਦਾ, ਕਦੇ ਇੱਧਰ। ਤੂੰ ਬੇਟਾ ਇੱਕ ਵਾਰੀ ਵੀ ਸਵਾਲ ਨਹੀਂ ਪਾਇਆ, ਤੂੰ ਇੱਕ ਵਾਰੀ ਵੀ ਸਵਾਲ ਨਹੀਂ ਪਾਇਆ ਕਿ ਤੁਹਾਡੇ ਹੁਕਮ ਦੇ ਨਾਲ ਮੈਂ ਉੱਧਰ ਗਿਆ ਸੀ, ਤੁਹਾਡੇ ਹੁਕਮ ਦੇ ਨਾਲ ਹੁਣ ਮੈਂ ਇੱਧਰ ਆਇਆ, ਤੁਹਾਡੇ ਹੁਕਮ। ਇੱਕ ਵਾਰੀ ਵੀ ਤੂੰ ਸਵਾਲ ਨਹੀਂ ਪਾਇਆ। ਭਾਈ ਵੀਰ ਸਿੰਘ ਜੀ ਕਹਿੰਦੇ ਮੈਂ ਉਦੋਂ ਵੀ ਕੁਝ ਨਹੀਂ ਬੋਲਿਆ, ਆਖੋ ਸਤਨਾਮ, ਸੀਸ ਨਹੀਂ ਵਾ, ਸਿਰ ਨਹੀਂ ਵਾ। ਕਹਿੰਦੇ ਤੈਨੂੰ ਪਤਾ ਮੈਂ ਹਰਿਮੰਦਰ ਸਾਹਿਬ ਤੋਂ ਤੈਨੂੰ ਕੰਪਨੀ ਬਾਗ ਕਿਉਂ ਭੇਜਿਆ ਪਤਾ ਦੇ ਜੀ? ਸਮੱਤ ਦਿਓ, ਏਦਾਂ ਕਹਿੰਦੇ ਜੀ ਸਮੱਤ ਦਿਓ। ਕਹਿੰਦੇ ਜਦੋਂ ਤੂੰ ਹਰਿਮੰਦਰ ਸਾਹਿਬ ਬੈਠਦਾ ਸੀ ਨਾ, ਔਰ ਤੈਨੂੰ ਬੜਾ ਰਸ ਆਉਂਦਾ ਸੀ, ਉਦੋਂ ਤੂੰ ਆਪਣੇ ਅੰਦਰ ਅੰਦਰ ਇਹ ਕਹਿੰਦਾ ਸੀ ਕਿ ਅੱਜ ਬੜਾ ਹੀ ਆਨੰਦ ਆਇਆ, ਅੱਜ ਬੜਾ ਹੀ ਆਨੰਦ ਆਇਆ। ਕਹਿੰਦੇ ਇਹਦੇ ਨਾਲ ਸੂਕਸ਼ਮ ਹਉਮੈ ਅੰਦਰ ਉਤਪੰਨ ਹੁੰਦੀ ਸੀ, ਆਖੋ ਸਤਨਾਮ, ਸੂਕਸ਼ਮ। ਤੈਨੂੰ ਉੱਥੋਂ ਕੱਢ ਕੇ ਪ੍ਰਕਿਰਤੀ ਵਿੱਚ ਬਿਠਾਇਆ ਹੈ ਕਿ ਖਾਲੀ ਗੁਰੂ ਦੀ ਸੱਤਾ ਉੱਥੇ ਨਹੀਂ, ਵਾਹਿਗੁਰੂ ਜੀ ਦੀ ਸੱਤਾ ਉੱਥੇ ਨਹੀਂ, ਹਰ ਥਾਂ ਤੇ ਵਾਹਿਗੁਰੂ ਜੀ ਦੀ ਸੱਤਾ ਕੰਮ ਕਰਦੀ, ਹਰ ਥਾਂ ਤੇ ਵਾਹਿਗੁਰੂ ਜੀ ਦੀ ਸੱਤਾ। ਕਹਿੰਦੇ ਤੈਨੂੰ ਉੱਥੋਂ ਕੱਢ ਕੇ ਇੱਥੇ ਹੁਣ ਤੂੰ ਪ੍ਰਕਿਰਤੀ ਜੀ ਬਹਿ ਕੇ ਪ੍ਰਕਿਰਤੀ ਦਾ ਰਸ ਲੈ, ਆਨੰਦ ਲੈ, ਇਹਦੇ ਵਿੱਚ ਬਹਿ ਕੇ ਭਜਨ ਦਾ ਆਨੰਦ ਲੈ। ਤੇ ਕਹਿੰਦੇ ਜਦੋਂ ਤੂੰ ਇੱਥੇ ਤੈਨੂੰ ਆਨੰਦ ਆਉਣਾ ਸ਼ੁਰੂ ਹੋਇਆ, ਉਹੀ ਬੋਲ ਤੇਰੇ ਅੰਦਰੋਂ ਆਉਂਦੇ ਸਨ, ਬੜਾ ਆਨੰਦ ਆ ਰਿਹਾ, ਬੜਾ ਹੀ ਆਨੰਦ। ਕਹਿੰਦੇ ਸੂਕਸ਼ਮ ਹਉਮੈ ਦਾ ਡਰ ਹੁੰਦਾ ਸੀ, ਕਹਿੰਦੇ ਉਹਨੂੰ ਸਾਫ਼ ਕਰਨ ਲਈ ਫਿਰ ਤੈਨੂੰ ਗੁਰੂ ਰਾਮਦਾਸ ਦੇ ਚਰਨਾਂ ਤੇ ਭੇਜ ਦਿੰਦਾ ਸੀ, ਜਾਂ ਹੁਣ ਉੱਧਰ ਚੱਲ, ਆਖੋ ਸਤਨਾਮ, ਜਾਂ ਹੁਣ ਉੱਧਰ। ਕਹਿੰਦੇ ਏਦਾਂ ਤੇਰੀ ਸੂਕਸ਼ਮ ਹਉਮੈ ਕੱਢੀ, ਸ਼ੁੱਧ ਹਉਮੈ ਹੁੰਦੀ ਹੈ ਇੱਕ ਸੂਕਸ਼ਮ ਹਉਮੈ, ਸ਼ੁੱਧ ਹਉਮੈ ਸਾਧ ਸੰਗਤ ਸਿੱਧਾ ਹੀ ਬੰਦਾ ਆਪਣੇ ਆਪ ਨੂੰ ਗੁਣੀ ਗਿਆਨੀ ਗਿਣਨਾ ਸ਼ੁਰੂ ਕਰ ਦਿੰਦਾ, ਗੁਣਵਾਨ ਗਿਣਨਾ ਸ਼ੁਰੂ ਕਰ ਦਿੰਦਾ, ਮੇਰੇ ਅੰਦਰ ਆਹ ਗੁਣ, ਮੇਰੇ ਅੰਦਰ ਆਹ ਗੁਣ, ਏਦਾਂ ਦੱਸਦਾ ਮੇਰੇ ਕਰਕੇ ਹੋਇਆ, ਇਹ ਸ਼ੁੱਧ ਇੱਕ ਸੂਕਸ਼ਮ। ਇਹ ਬੜੀ ਡਾਢੀ ਹੈ ਹਉਮੈ ਜੀ, ਬੜੀ ਡਾਢੀ, ਕਿਵੇਂ ਨਾ ਕਿਵੇਂ ਕਰਕੇ ਅੰਦਰ ਵੜ ਜਾਂਦੀ, ਕਿਵੇਂ ਨਾ ਕਿਵੇਂ ਕਰਕੇ ਅੰਦਰ ਚਲੀ ਜਾਂਦੀ, ਬਚਣਾ ਬਹੁਤ ਔਖਾ। ਪਾਤਸ਼ਾਹ ਕਹਿੰਦੇ ਜਦੋਂ ਕੋਈ ਹਉਮੈ ਨੂੰ ਬੁੱਝ ਲਏਗਾ ਨਾ, ਉਹਦਾ ਦਰ ਉਹ ਸੁੱਝ ਲਏਗਾ। ਹਉਮੈ ਬੂਝੈ ਤਾਂ ਦਰ ਸੁੱਝੈ, ਉਹਦੇ ਦਰ ਦੀ ਸੋਝੀ ਪੈ ਜਾਏਗੀ, ਉਹਦੇ ਘਰ ਦੀ ਸੋਝੀ ਪੈ ਜਾਏਗੀ ਜਦੋਂ ਹਉਮੈ ਨੂੰ ਬੁੱਝ ਲਏਗਾ। ਹੈ ਬਹੁਤ ਔਖਾ, ਪਰ ਮੈਂ ਸੱਚ ਕਹਿੰਦਾ ਜੇ ਕਿਸੇ ਕਰਨੀ ਕਮਾਈ ਵਾਲੇ ਦੇ ਜੀਵਨ ਦਾ ਸੰਗ ਕਰਕੇ ਆ ਜਿਹੜੀ ਹਉਮੈ ਸਾਧ ਸੰਗਤ ਜਾ ਸਕਦੀ ਆ, ਕੋ ਸਤਨਾਮ। ਜਿਹਨੇ ਆਪਣੀ ਹਉਮੈ ਮਾਰੀ, ਜਿਹਨੇ ਕਰਨੀਆਂ ਕਮਾਈਆਂ ਕੀਤੀਆਂ, ਜੀਵਨ ਵਾਲੇ ਦਾ ਜਦੋਂ ਸੰਗ ਕਰਾਂਗੇ ਨਾ ਸਾਧ ਸੰਗਤ, ਆ ਸਾਡੇ ਵੀ ਜੀਵਨ ਨਿਖਰਦੇ ਜਾਣਗੇ, ਆਖੋ ਸਤਨਾਮ, ਸਾਡੇ ਵੀ ਜੀਵਨ ਨਿਖਰਦੇ ਜਾਣਗੇ। ਬਸ ਗੱਲ ਇੰਨੀ ਹੈ ਕਿ ਜੀਵਨ ਵਾਲੇ ਦਾ ਸੰਗ ਹੋ ਜਾਵੇ, ਸੰਗ ਹੋ ਜਾਵੇ। ਸਤਿਗੁਰ ਜੀ ਕਹਿੰਦੇ ਆ ਦੂਜਾ ਬਚਨ, ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਦੂਜਾ ਬਚਨ ਝੋਲੀ ਚ ਪਾਇਆ, ਆਪਣਾ ਆਪਾ ਕਦੇ ਨਹੀਂ ਜਿਣਾ, ਤੇ ਕਰਮਾਂ ਵਾਲਿਓ ਮੈਨੂੰ ਬਖਸ਼ ਦੇਣਾ, ਇਹ ਹੁਕਮ ਸਾਡੇ ਲਈ ਹੈ,
गुरु अंगद साहब ने तो यह चीजा कमा लिया ने। यह हुक्म साडे लई है कि जितनी मर्जी वड्डी पदवी ते पहुंच जाओ, आ हुक्म तू मुनकर नहीं हो सकता। कई बारी सानू माण मिल जाता, कई बारी साढ़े तो गुरु नानक चंगे काम करा लें, कई बारी उच्ची पदवियां ते बिठा देंदे, इतना छाती चौड़ी रहती है साड़िया को सतना नहीं शुद्ध होवे होएगी ते साथ संगत किते ना किते सुख शमा जाए। भाई वीर सिंह जी कहिंदे ने, कहिंदे उदो मैनू गलवकड़ी नाल ला के प्यार कीता, गलवकड़ी नाल ला के प्यार कीता, कहिंदे जेड़ी माड़ी मोटी अंदर सूक्ष्म फिरदी सी ना ओ मैं, कहिंदे ओ भी तू हुक्म कमा के कढ दित्ती आ को सतना। ते कहण लगे बेटा हुण रज के नाम दी कमाई कर, रज के बंदगी कर, रज के गुरु रामदास महाराज दी असीस लै, ते अपने आपे नू कदे ना जनाई, भावे गुरु रामदास महाराज तैनू कितनी ही बरकतां और कितनी ही वड्डियां पदवियां क्यों ना दे देना को सतना। सतगुर वचन तुम्हार निरगुण निस्तार, सतगुर वचन तुम्हार निरगुण निस्तार, वचन तुम्हारे वचन तुम्हारे सतगुर वचन तुम्हारे वचन तुम्हारे। और मैनू दसो ये जेड़े बचन ने, ये पांच बचन गुरु नानक साहब दी झोली च, दो दी आज विचार, तीन दी सत्संग अगले दीवान च। हुण जेड़े ये बचन अगर कोई कमाएगा, दसो हुण ये बचन अगर कोई कमा लवे, अंदर गुण ना आ जाए, अंदरों निर्मल ना हो जाए, अंदरों निखरेगा नहीं, निखर जाएगा, निर्मल हो जाएगा, सवर जाएगा उदा जीवन को सतना। बचन तुम्हारे बचन तुम्हारे बचन तुम्हारे बचन सतगुर वचन तुम्हारे निरगुण निस्तारे, सतगुर वचन तुम्हारे निरगुण निस्तारे, सतगुर वचन तुम्हारे निरगुण निस्तारे, सतगुर वचन तुम्हारे निरगुण निस्तारे। साहिब कमाल श्री गुरु गोबिंद सिंह जी वालों तख्त श्री केसगढ़ साहब दे स्थान ते सजाए पंज प्यारियां विचों पहले लाडले महान गुरसिख भाई दया सिंह दे नाम ते 1997 विच तन तन श्री गुरु ग्रंथ साहिब जी दा ओट आसरा अते भाई साहिब भाई गुरिकवास सिंह दी असीस नाल सिख पंथ दी सत्कारयोग शख्सियत अते गुरु घर दे प्रसिद्ध कीर्तनीए भाई गुरशन सिंह जी ने कुछ सहयोगियों नाल मिल के भाई दया सिंह जी निष्काम सत्संग सभा लुधियाणा दी स्थापना कीती। भाई गुरशन सिंह जी दा समुचा जीवन ही सेवा ਸਿਮਰਨ ਮਨੁੱਖਤਾ ਦੇ ਭਲੇ ਨੂੰ ਸਮਰਪਿਤ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਓਟ ਆਸਰੇ ਸਦਕਾ ਭਾਈ ਸਾਹਿਬ ਜੀ ਭਾਈ ਦਇਆ ਸਿੰਘ ਜੀ ਨਿਸ਼ਕਾਮ ਸਤਸੰਗ ਸਭਾ ਰਾਹੀਂ ਸਿੱਖੀ ਅਤੇ ਧਰਮ ਦਾ ਪ੍ਰਚਾਰ ਕਰਕੇ ਸਮੂਹ ਸਿੱਖ ਸੰਗਤ ਨੂੰ ਗੁਰਬਾਣੀ ਅਤੇ ਸ਼ਬਦ ਕੀਰਤਨ ਰਾਹੀਂ ਗੁਰੂ ਚਰਨ ਨਾਲ ਜੋੜ ਰਹੇ ਨੇ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਦੇਸ਼ ਘਰ ਘਰ ਵਿੱਚ ਪਹੁੰਚਾ ਰਹੇ ਨੇ। ਸਤਿਗੁਰੂ ਜੀ ਦੀ ਬਖਸ਼ਿਸ਼ ਅਤੇ ਸੰਗਤ ਤੋਂ ਮਿਲੇ ਵਡਮੁੱਲੇ ਸਹਿਯੋਗ ਸਦਕਾ ਭਾਈ ਗੁਰਸ਼ਨ ਸਿੰਘ ਜੀ ਭਾਈ ਦਇਆ ਸਿੰਘ ਜੀ ਨਿਸ਼ਕਾਮ ਸਤਸੰਗ ਸਭਾ ਰਾਹੀਂ ਸਮਾਜ ਭਲਾਈ ਅਤੇ ਮਨੁੱਖਤਾ ਦੀ ਭਲਾਈ ਲਈ ਅਹਿਮ ਕਾਰਜ ਕਰ ਰਹੇ ਨੇ। ਗੁਰੂ ਸਾਹਿਬ ਜੀ
ਭਾਈ ਸਾਹਿਬ ਜੀ ਕੋਲੋਂ 3 ਹਸਪਤਾਲਾਂ ਅਤੇ 2 ਅਕੈਡਮੀਆਂ ਦੀ ਸੇਵਾ ਲੈ ਰਹੇ ਨੇ ਜੋ ਵੱਖੋ ਵੱਖਰੇ ਇਲਾਕਿਆਂ ਵਿੱਚ ਨੇ। ਭਾਈ ਸਾਹਿਬ ਤੇ ਉਹਨਾਂ ਦੇ ਸਹਿਯੋਗੀਆਂ ਨੇ ਸਭ ਤੋਂ ਪਹਿਲਾਂ 2004 ਵਿੱਚ 379 ਸ਼ਹੀਦ ਭਗਤ ਸਿੰਘ ਨਗਰ ਪੱਖੋਵਾਲ ਰੋਡ ਲੁਧਿਆਣਾ ਵਿਖੇ ਭਾਈ ਦਹਿ ਸਿੰਘ ਚੈਰੀਟੇਬਲ ਹਸਪਤਾਲ ਯੂਨਿਟ ਨੰਬਰ 1 ਦੀ ਸ਼ੁਰੂਆਤ ਕੀਤੀ। ਇਸ ਤੋਂ ਬਾਅਦ ਭਾਈ ਸਾਹਿਬ ਨੇ 2007 ਵਿੱਚ ਦੂਸਰੇ ਹਸਪਤਾਲ ਭਾਈ ਦਹਿ ਸਿੰਘ ਜੀ ਚੈਰੀਟੇਬਲ ਯੂਨਿਟ ਨੰਬਰ 2 ਪ੍ਰੇਮ ਵਿਹਾਰ ਟਿੱਬਾ ਰੋਡ ਲੁਧਿਆਣਾ ਦੀ ਸਥਾਪਨਾ ਕੀਤੀ। ਇਹ ਇਲਾਕਾ ਜੋ ਕਿ ਮੈਡੀਕਲ ਅਤੇ ਸਿਹਤ ਸਹੂਲਤਾਂ ਤੋਂ ਸੱਖਣਾ ਸੀ, ਭਾਈ ਸਾਹਿਬ ਨੇ ਸੰਘ ਦੇ ਸਹਿਯੋਗ ਨਾਲ ਇਹ ਹਸਪਤਾਲ ਬਣਾ ਕੇ ਗਰੀਬ ਅਤੇ ਲੋੜਵੰਦ ਲੋਕਾਂ ਲਈ ਬਹੁਤ ਹੀ ਭਲੇ ਦਾ ਕੰਮ ਕੀਤਾ ਹੈ। ਇੱਥੇ ਹਸਪਤਾਲ ਦੇ ਨਾਲ ਹੀ ਭਾਈ ਦਹਿ ਸਿੰਘ ਜੀ ਕੰਪਿਊਟਰ ਅਕੈਡਮੀ ਅਤੇ ਭਾਈ ਦਹਿ ਸਿੰਘ ਜੀ ਗੁਰਮਤਿ ਸੰਗੀਤ ਅਕੈਡਮੀ ਦੀ ਸਥਾਪਨਾ ਵੀ ਕੀਤੀ। ਇੱਥੇ ਵਿਸ਼ੇਸ਼ ਕਰਕੇ ਨੌਜਵਾਨ ਬੱਚਿਆਂ ਨੂੰ ਗੁਰਬਾਣੀ ਕੀਰਤਨ ਅਤੇ ਕੰਪਿਊਟਰ ਦੇ ਹਰ ਤਰ੍ਹਾਂ ਦੇ ਕੋਰਸਾਂ ਦੀ ਵਿੱਦਿਆ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਇਸ ਸੰਸਥਾ ਵਿੱਦਿਆ ਦੇ ਖੇਤਰ ਵਿੱਚ ਦਾਖਲ ਹੋਈ। ਭਾਈ ਸਾਹਿਬ ਨੇ ਗੁਰੂ ਸਾਹਿਬ ਦੀ ਮਿਹਰ ਸਦਕਾ ਭਾਈ ਦਹਿ ਸਿੰਘ ਜੀ ਆਈ ਐਂਡ ਡੈਂਟਲ ਚੈਰੀਟੇਬਲ ਹਸਪਤਾਲ ਯੂਨਿਟ ਨੰਬਰ 3 ਸਮਰਾਲਾ ਰੋਡ ਨੇੜੇ ਸਮਰਾਲਾ ਚੌਂਕ ਲੁਧਿਆਣਾ ਦੀ ਸਥਾਪਨਾ 2011 ਵਿੱਚ ਕੀਤੀ। ਇਹਨਾਂ 3 ਹਸਪਤਾਲਾਂ ਵਿੱਚ ਬਾਕੀ ਹਸਪਤਾਲਾਂ ਨਾਲੋਂ ਬਹੁਤ ਘੱਟ ਰੇਟਾਂ ਤੇ ਸਾਰੇ ਇਲਾਜ ਮਾਹਰ ਡਾਕਟਰਾਂ ਦੁਆਰਾ ਲੇਟੈਸਟ ਮਸ਼ੀਨਾਂ ਰਾਹੀਂ ਕੀਤੇ ਜਾਂਦੇ ਨੇ। ਇਹਨਾਂ 3 ਹਸਪਤਾਲਾਂ ਵਿੱਚ ਕਾਫੀ ਦਵਾਈਆਂ ਫ੍ਰੀ ਵੀ ਦਿੱਤੀਆਂ ਜਾਂਦੀਆਂ ਨੇ। 3 ਹੀ ਹਸਪਤਾਲਾਂ ਵਿੱਚ ਜਾਤ ਪਾਤ ਦੇ ਭੇਦਭਾਵ ਤੋਂ ਰਹਿਤ ਹਰ ਗਰੀਬ ਅਤੇ ਲੋੜਵੰਦ ਮਰੀਜ਼ ਦਾ ਇਲਾਜ ਕੀਤਾ ਜਾਂਦਾ ਹੈ। ਇਹਨਾਂ ਹਸਪਤਾਲਾਂ ਦਾ ਮੁੱਖ ਮੰਤਵ ਵੀ ਹੈ, ਜੋ ਜੀ ਆਏ ਸੋ ਰਾਜੀ ਜਾਏ। ਇੱਥੇ ਜ਼ਿਕਰਯੋਗ ਹੈ ਕਿ ਭਾਈ ਸਾਹਿਬ ਜੀ ਜਿੱਥੇ ਸਾਰੀਆਂ ਸੇਵਾਵਾਂ ਸੰਸਥਾ ਦੇ ਮੁੱਖ ਸੰਚਾਲਕ ਦੇ ਤੌਰ ਤੇ ਬਿਲਕੁਲ ਨਿਸ਼ਕਾਮ ਕਰ ਰਹੇ ਨੇ, ਉੱਥੇ ਉਹਨਾਂ ਦੀ ਉਪਜੀਵਿਕਾ ਦਾ ਸਾਧਨ ਆਪਣੀ ਖੁਦ ਦੀ ਕਿਰਤ ਹੈ। ਭਾਈ ਸਾਹਿਬ ਜੀ LIC ਕੰਪਨੀ ਵਿੱਚ ਇੰਸ਼ੋਰੈਂਸ ਐਡਵਾਈਜ਼ਰ ਦੇ ਤੌਰ ਤੇ ਕੰਮ ਕਰ ਰਹੇ ਨੇ। ਆਪ ਜੀ ਇਸ ਕੰਪਨੀ ਵਿੱਚ MD-RD ਦੀ ਡਿਗਰੀ ਪ੍ਰਾਪਤ ਕਰ ਚੁੱਕੇ ਨੇ, ਜੋ ਕਿ ਲਾਈਫ ਇੰਸ਼ੋਰੈਂਸ ਦੇ ਖੇਤਰ ਵਿੱਚ ਬਹੁਤ ਵੱਡਾ ਮੁਕਾਮ ਹੈ। ਸਤਿਗੁਰੂ ਜੀ ਦੀ ਕਿਰਪਾ ਨਾਲ ਇਸ ਪ੍ਰਾਪਤੀ ਤੋਂ ਬਾਅਦ ਆਪ ਜੀ ਹੈਲਥ ਇੰਸ਼ੋਰੈਂਸ ਦੇ ਖੇਤਰ ਵਿੱਚ ਹੀ ਦਾਖਲ ਹੋਏ ਨੇ। ਇਸ ਖੇਤਰ ਵਿੱਚ ਵੀ ਆਪ ਜੀ ਨੇ ਪੂਰੀ ਤਨਦੇਹੀ ਨਾਲ ਮਿਹਨਤ ਕਰਕੇ ਆਪਣੀ ਮਹੱਤਵਪੂਰਨ ਥਾਂ ਬਣਾਈ ਹੈ। ਘਰ ਗ੍ਰਸਤੀ ਚਲਾਉਣ ਵਾਸਤੇ ਸਤਿਗੁਰੂ ਜੀ ਦੀ ਕਿਰਪਾ ਦੁਆਰਾ ਇਹਨਾਂ ਕਿਰਤਾਂ ਰਾਹੀਂ ਬਹੁਤ ਚੰਗੀ ਆਮਦਨ ਪ੍ਰਾਪਤ ਹੋ ਰਹੀ ਹੈ। ਜੋ ਵੀ ਮਾਇਆ ਭਾਈ ਗੁਰਸ਼ਰਨ ਸਿੰਘ ਦੇ ਕੀਰਤਨ ਰਾਹੀਂ ਜਾਂ ਹੋਰ ਕਿਸੇ ਵੀ ਰੂਪ ਵਿੱਚ ਕਿਤੋਂ ਵੀ ਪ੍ਰਾਪਤ ਹੁੰਦੀ ਹੈ, ਉਸਦਾ ਇੱਕ ਇੱਕ ਦਮੜਾ ਆਪ ਜੀ ਦੀ ਅਮਾਨਤ ਸਮਝ ਕੇ ਇਹਨਾਂ ਸਾਰੀਆਂ ਸੇਵਾਵਾਂ ਵਿੱਚ ਵਰਤਿਆ ਜਾਂਦਾ ਹੈ। ਇਸ ਸੰਸਥਾ ਨੂੰ ਹਰ ਸਮੇਂ, ਹਰ ਘੜੀ, ਹਰ ਪਲ ਆਪ ਜੀ ਦੇ ਨਿੱਘੇ ਪਿਆਰ, ਸਹਿਯੋਗ ਅਤੇ ਅਸੀਸਾਂ ਦੀ ਲੋੜ ਹੈ ਜੀ। ਆਪ ਜੀ ਇਹਨਾਂ ਮਨੁੱਖਤਾ ਦੀਆਂ ਸੇਵਾਵਾਂ ਲਈ ਆਪਣਾ ਦਸਵੰਧ ਇਹਨਾਂ ਬੈਂਕ ਅਕਾਊਂਟਾਂ ਵਿੱਚ ਜਮ੍ਹਾਂ ਕਰਵਾ ਸਕਦੇ ਹੋ। ਇਹ ਅਕਾਊਂਟ ਭਾਈ ਦਹਿ ਸਿੰਘ ਜੀ ਨਿਸ਼ਕਾਮ ਸਤਸੰਗ ਸਭਾ ਦੇ ਨਾਮ ਤੇ ਨੇ। ICICI ਬੈਂਕ ਅਕਾਊਂਟ ਨੰਬਰ 0642010000844, RTGS, NEFT, IFSC, ICICI 0000642। ਦਸਵੰਧ ਜਮ੍ਹਾਂ ਕਰਾਉਣ ਸਮੇਂ ਇਹਨਾਂ ਫੋਨ ਨੰਬਰਾਂ ਤੇ ਆਪਣੇ ਨਾਮ ਅਤੇ ਪੂਰੇ ਪਤੇ ਦੀ ਜਾਣਕਾਰੀ ਦੇਣਾ ਜ਼ਰੂਰੀ ਹੈ, ਤਾਂ ਕਿ ਆਪ ਜੀ ਦੁਆਰਾ ਭੇਜੀ ਗਈ ਮਾਇਆ ਦੀ ਰਸੀਦ ਅਤੇ ਸਨਮਾਨ ਆਪ ਜੀ ਨੂੰ ਭੇਜਿਆ ਜਾ ਸਕੇ। ਇਸ ਸੰਸਥਾ ਦੇ ਵਧੇਰੇ ਜਾਣਕਾਰੀ ਪ੍ਰਾਪਤ ਕਰਨ ਲਈ ਆਪ ਜੀ www.bhaidahsinghji.com ਅਤੇ www.bhaigurshansinghji.com ਤੇ ਵਿਜ਼ਿਟ ਕਰ ਸਕਦੇ ਹੋ। ਜੋ ਵੀ ਮਾਇਆ ਆਪ ਇਸ ਸੰਸਥਾ ਨੂੰ ਭੇਜਦੇ ਹੋ, ਉਸ ਤੇ ਆਪ ਜੀ ਇਨਕਮ ਟੈਕਸ ਦੀ ਧਾਰਾ 80G ਦੇ ਅਧੀਨ ਛੂਟ ਪ੍ਰਾਪਤ ਕਰ ਸਕਦੇ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਕਰੋ ਅਤੇ ਅੱਗੇ ਸ਼ੇਅਰ ਜ਼ਰੂਰ ਕਰੋ ਜੀ।